श्री वाहेगुरु साहिब जी गुरु नानक पाद पंकज वंदन पाद पंकज वंदन सिमरौ अंगद दुख निकंदन श्री अमरदास हृदय नित त्यावो श्री गुरु रामदास गुण गावो श्री अर्जुन विघ्नन के नाशक विघ्नन के नाशक श्री हर गोविंद शुभ सुमत प्रकाशक श्री हर राय नमो कर जोरी नमो कर जोरी श्री हर कृष्ण मनाए बहोरी गुरु तेग श्री गुरु गोविंद सिंह विशाल जिसमह अमृत ज्ञान है माणिक भगत बैराग श्री गुरु ग्रंथ साहिब उद्धत बंदों कर अनुराग श्री गुरु शब्द कमाए दिन जीते पंच विकार तिन संतन को बंदना सिर चरण पर तार एक ओंकारा सतगुरु तेह प्रसाद सच होए वाहे गुरु जी की फतेह विघ्न विनाशन सोए वाहे गुरु जी की फतेह विघ्न विनाशन सोए सतनाम श्री वाहे गुरु साहेब जी लोकन देख निकानस निकासन कीनस विस्माए सब आचार्य चीनस श्री गुर के पाइन पर पर्यो श्रद्धालु सेवक सुख पर्यो लोकन देख निकासन कीनस वाहिगुरु जी का खालसा वाहिगुरु जी की फतेह पतत पावन भगत वत्सल कृपा निधान मेहरां दे खजाने ज्योति स्वरूप गरीब नवाज पातशाह सतगुरु श्री गुरु ग्रंथ साहब महाराज सच्चे पातशाह जी की पावन पवित्र मुबारक हजूरी में जुड़ बैठी गुरु खालसा साहब संगत जी महाराज जी ने अपार कृपालता की आप वडभागी जना ने गुरु दरबार की हाजरी भरी गुरु सवारियां तो गुरु की बाणी के कीर्तन सरवण किए सुवास सफले किए हैं लड़ीवार गुर इतिहास की कथा विचों सतगुरु श्री गुरु अमरदास महाराज सच्चे पातशाह जी का सतगुरु श्री गुरु रामदास महाराज सच्चे पातशाह जी का पावन पुत्र जीवन आपां रोज़ विचारदे हाँ सचखंड श्री हरिमंदर साहब जी का पावन पुत्र इतिहास वह किवें उस पवित्र महान स्थान की रचना हुई यह भाई राम कोयर जी तो गुरु के सिखा ने पुछया सी वो दसते पे ने इस करके थोड़ी कथा उन्होंने भाई राम कौर जी ने पिछों शुरू की गुरु अमरदास महाराज सच्चे पातशाह जी ने क्योंकि पवित्र बचन उस पवित्र स्थान वास्ते किए सन इस करके उन्होंने उतों कथा प्रारंभ की उवें चौथे पातशाह जी की पावन पवित्र कथा चलती पई है जो प्रसंग आप कल विचारिया इस विच बौली का कल टुट चुका है भाई माणक जी पानी दे विच रह गए सन क्योंकि बहुत तेजी नाल जल उपर आया सी भाई माणक दी बिरद माता दे पुकार करन करके गुरु अमरदास सच्चे पातशाह जी ने पवित्र मुख तों बचन कीता सी जिन्हों माणक कहिंदे ने मां वो डुब नहीं सकता माणक ते सुख देण वाले हुंदे ने फिर साडे बचन ते साडी प्रतिज्ञा ते तैनूं विश्वास नहीं हैगा
असीं वचन किया कि गोइंदवाल विच किसी नूं मौत नहीं आवेगी, विशेष करके माता पिता के सामने कोई बच्चा चढ़ाई नहीं करेगा। उन्हूं महाराज का वचन चेते आया, उन्हें धीरज किए। गुरु अमरदास महाराज सच्चे पातशाह जी ने अगले दिन बहुत सारिया संगतां नूं नाल लैके बौली साहब के किनारे ते खड़ के आवाज़ मार के आख्या, भाई माणका निकल बाहर, भाई तेरी माता दुखी हो रही है, मेले ने सुनवाण के। इथों तक आपां कल प्रसंग विचारिया सी, आओ अगे जिवें हजूर सच्चे पातशाह जी कृपा करते हैं। महाराज सच्चे पातशाह जी का पावन पवित्र जीवन सरवण करिए, जिस करके अपना भला होवे। निश्चय वाच के गल है जे महाराज जी ने वचन किए ने ना, कथा कीर्तन सुखदाई, यह सुख देने वाले मार्ग ने। यह महाराज जी ने सुखदायक मर्यादा चलाई है, प्रगट की है। ये कल्याण के मार्ग सच्चे पातशाह जी ने प्रगट किए हैं, जिस विच आप वडभागी जन हाजरी भरते पे हो जी, जां फिर दूर दुराडे बैठिया संगतां महाराज सच्चे पातशाह जी के पावन पवित्र जीवन इतिहास का आनंद माणदियां पईआं हन। सब दे भले दी यह कथा आओ प्रेम नाल सरवण करिए। सतगुरु जी असीस बख्शन, अपने मन की एकाग्रता बने और अपनी भावना भी परिपक् होवे जी। आखो सतनाम श्री वाहेगुरु साहिब जी। लोकन देख निकासन कीनस। जिस वेले सतगुरु गुरु अमरदास महाराज जी ने बौली साहब के किनारे ते खड़ के भाई माणक का नाम लैके आवाज मारी, वो पानी उपर तरन लग पिया। कुछ गुरु के सिखा ने फिर उद्यम करके भाई माणक नूं बाहर कढ लिया जी। बिस्माए सब आचर्ज कीन, सारे देख के हैरान हो गए हैं। बहुत आचर्ज कौतक सच्चे पातशाह जी ने किया, जिस नूं डुब गया समझ लिया गया सी, जिहड़ा दिखाई नहीं सी दे रहा पानी अंदर, महाराज जी दी आवाज मारन करके पानी उपर तरदा नजर आने लग पिया। यह देख के सारे बहुत हैरान हुए जी। श्री गुर के पाइन पर परयो। बाहर निकल के भाई माणक जी ने गुरु अमरदास सच्चे पातशाह जी दे पवित्र चरणा ते मत्था टेकिया जी। श्रद्धालु सेवक सुख सो भरियो, कहिंदे ओ श्रद्धालु सिख सुख नाल भर गया सच्चे पातशाह जी दे चरणा ते मत्था टेक के। लख्यो बचन हमरे चित रहयो, महाराज सच्चे पातशाह जी के बचन करके सत्संग जी असल में भाई माणक जी की जिंदगी बची रही, क्योंकि गुरु साहब ने आख्या से गोइंदवाल की धरती से जदों तक शरीर करके असी हाँ उदों तक किसी नूं मौत नहीं आवेगी। पै प्रसन्न बाक शुभ कहो, महाराज सच्चे पातशाह जी ने खुश होके प्रसन्न होके कृपा दे भरे हुए बचन भाई माणक जी दे ताई इदां कीते। गुरता की मंजी अब ले हो, आख्या लै भाई तू ये प्रचारक की मंजी लै, जिहड़ियां 22 मंजियां महाराज जी ने दित्तियां सन, 22 ब्रह्म ज्ञानी तोरे सन प्रचारक, उन्हां विचों एक मंजी भाई माणक जी नूं सच्चे पातशाह जी ने प्रसन्न होके दित्ती जी। बहु नरको उपदेश करे हो, महाराज जी ने आख्या भाई माणका तू बहुत लोगों नूं उपदेश दे के गुरु घर नाल जुड़ेगा, बहुत लोगों का भला करेगा तू। नर अनेक ही पूजा पाए, बहुत ही लोग आणके तेरे चरणा दे नाल जुड़िया करनगे, तेरी भी पूजा करनगे, भाव तेरा सत्कार करनगे लोग। देह उपायन फल को पाए, तैनू भेटा लिया के रख्या करनगे, जिस इलाके च तू प्रचार ले जावेगा ते फिर उन्हां नूं ओही फल मिलेगा जो गुरु साहब जी दे अगे नमस्कार करन दा है। एम कह मंजी पर बैठा व, यूं कह के सच्चे पातशाह जी ने मसनत दे उपर बिठाल दिता, उन्हूं ए बख्शिश कर दिती जिहड़ी प्रचारक वाली मंजी देण वाली सी जी। सगल नरन मैं मान बधावा, सारियां संगतां विच महाराज जी ने भाई माणक जी दा बहुत मान वधाया जी। सब सिखां बख्शी बार कहिओ, कहिंदे सब रिधियां सिद्धियां बख्श दित्तियां, ऐसा वर दित्ता महाराज तीसरे पातशाह जी ने। भोग मोख तिन अस पद लहिओ, कहिंदे भोग मोख हुंदे ने लोक परलोक दे सुख, जिहड़े भाई माणक जी ने अग्गों संगतां नूं वंडणे सन, जदों प्रचार करना सी मंजी दित्ती ब्रह्म ज्ञान दित्ता ते लोकां ने अरदासां वी कराउणियां हुंदियां संगतां ने, वह पूरियां करनियां ने गुरुदार तों दातां लै के गुरु के सिख ने अगे देनियां, इस करके महाराज जी ने उन्हों खजाना बख्श दिता, मालक बना दिता। जिवें भाई सालो जी ने जिन्हां ने सरोवर की सेवा करवाई गुरु साहब जी के सत्संग जी हजूर रह के, जदों उन्होंने पंडोरी तो लियादी सी बहुत सारा बालण मीह वरदे करके झड़ी लगी करके कई दिनों तो बालण नहीं सी मिलता पिया, इटां दे आवे लगाने से, तो भाई सालो जी ने आख्या भी जिहड़ा भाई पाथियां दा टोकरा देवेगा जे किसी दे घर धी पुत्र नहीं हैगा उहदे घरे दात आ जाएगी। जदों इह सिखां नूं पता लगा ना महाराज नूं आख्या, महाराज इह तां इदां कर आया जी, एवें नहीं गड्डे भर भर के लई आउंदा, इहने आह काम लाया बड़ा सस्ता। महाराज जी ने आख्या भाई सालो इह की कीता भाई, बई इन्ना सस्ता काम कित्थों देवेंगा। उह कहिंदा महाराज मैं थोड़ा देणे, इह कार्ज तुहाडा तुसीं देणा, मैं तां कह के आया।
मालिक तुसी हां ते तुहाडे घर घाटा कोई नहीं है मैनू पता, इस करके जिहड़ा सरदा नाल सेवा करदा उहनू देना तुसी देना। बड़े खुश होए सच्चे पातशाह जी ने, उदों खुश होके आखिया सी वी तू सरोवर की सेवा लई महान करदा पिया है उद्दम, तेरे नां दा वी सरोवर बना दईए। उन्हें आखिया नहीं महाराज, सिखां दे ते टोभे ही होंदे सरोवर ते गुरु साहिबां दे होंदे ने। ते महाराज ने खुश होके आखिया लै फिर तेरे नां दा टोभा बना देने। भाई सालो दा टोभा गुरद्वारा है अमृतसर दे विच, हरिमंदर साहब तो मीलक की विथ ते लेंदे पासे नूं आपां जाइए गुरुद्वारा गुरु का महल लंघ के जाइए ते अगे बहुत सुंदर गुरद्वारा बनया उहदा नाम है भाई सालो जी दा टोभा। तो वाकई दरबार साहब जिहड़ा बनया उहदे पिछे छोटा जिहा टोभा बनया, उत्थों जल लै के संगतां बाल्टियां नाल फिर लिजा के इशनान करदियां ने। सो हुण भाई माणक नूं महाराज ने बख्शिश दित्ती आ, लोग तेरे कोले आउणगे, तूं सिखी का प्रचार करेगा, बहुत लोगों तो तेरे तू लोग तेरे तो वरोसाए जाणगे। ते फिर महाराज जी ने खजाना देना सी ते भाई माणक ने अगे वंडना ना, इसलिए सतगुरु जी ने कोई कमी नहीं रहन दिते, सब रिधियां सिद्धियां बख्श दित्तियां जी। गुर घर मैं वरदे हो सा भांति, कहिंदे गुरु घर विच साध संगत जी सब तरीके नाल भाई माणक जी दा अदब वधिया है। नाम जीवड़ा पया बख्याती, कहिंदे बाद विच उहनां दा उहनां दी कुल दा नाम जीवड़ा पै गया क्योंकि जीवदा होया ना महाराज सच्चे पातशाह जी दे वचन करके, इस करके उहनां दी कुल नूं उहनां दे खानदान नूं जीवड़ियां दा खानदान कहण लग पए। ਜਿਸ ਕੇ ਘਰ ਸੰਤਤ ਜਪ ਹੋਈ, ਕਹਿੰਦੇ ਉਹਦੇ ਘਰ ਜਦੋਂ ਸੰਤਾਨ ਹੋਈ ਤਾਂ ਨਾਮ ਜੀਵੜੇ ਕਹੇ ਸਭ ਕੋਈ, ਉਹਨਾਂ ਨੂੰ ਵੀ ਸਾਰੇ ਜੀਵੜੇ ਕਹਿਣ ਲੱਗ ਪਏ ਸੀ ਜੀ। ਜੋ ਤੇ ਸੰਤਤ ਕੇ ਸਮਦਾਇ, ਕਹਿੰਦੇ ਨੇ ਜਿਹੜਾ ਉਹਨਾਂ ਦੀ ਸੰਤਾਨ ਦਾ ਅੱਗਿਓਂ ਪਰਿਵਾਰ ਜਿਹੜਾ ਵਧਿਆ ਸਮੁਦਾ ਵਧਿਆ, ਅਬ ਲਓ ਨਾਮ ਆਹੈ ਤਿਸ ਪਾਏ, ਕਹਿੰਦੇ ਹੁਣ ਤੱਕ ਉਹਨਾਂ ਦੇ ਖਾਨਦਾਨ ਵਿੱਚ ਉਹਨਾਂ ਨੂੰ ਜੀਵੜਿਆਂ ਦਾ ਖਾਨਦਾਨ ਹੀ ਕਹਿੰਦੇ ਹਨ ਜੀ। ਨਵੀਂ ਸਿੰਧ ਭਾਕੇ ਤਿਸ ਠੋਰ, ਇਹ ਸਾਰੀ ਗੱਲਬਾਤ ਜਿਹੜੀ ਨਾ ਇਹ ਉਹ ਜਿਹੜਾ ਅਕਬਰ ਦਾ ਨਵੀਂ ਸਿੰਧ ਸੀ ਮਨੀਮ ਸੀ ਉਹਦਾ ਭੇਜਿਆ ਹੋਇਆ ਬੰਦਾ ਸੀ, ਇਹ ਸੁਣਾ ਰਿਹਾ ਸਾਰੇ ਕੌਤਕ ਅਕਬਰ ਬਾਦਸ਼ਾਹ ਨੂੰ। ਸੁਣੋ ਸ਼ਾਹ ਜੀ ਅਚਰਜ ਔਰ, ਕਹਿਣ ਲੱਗਾ ਭਈ ਸ਼ਹਿਨਸ਼ਾਹ ਇੱਥੇ ਗੱਲ ਨਹੀਂ ਮੁੱਕੀ, ਜੋ ਅਸੀਂ ਗੋਇੰਦਵਾਲ ਸਾਹਿਬ ਦੇਖਿਆ ਹੋਰ ਅਚਰਜ ਤੁਹਾਨੂੰ ਦੱਸਦੇ ਮਹਾਰਾਜ ਜੀ ਦੇ ਕੌਤਕ ਸੁਣੋ। ਬੈਠ ਬਾਪਿਕ ਤਬ ਤੇ ਤੀਰ, ਕਹਿੰਦੇ ਇੱਕ ਦਿਨ ਬੌਲੀ ਸਾਹਿਬ ਦੇ ਕਿਨਾਰੇ ਤੇ ਬੈਠ ਕੇ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ, ਸ੍ਰੀ ਗੁਰ ਅਮਰਦਾਸ ਗੰਭੀਰ, ਕਹਿੰਦੇ ਬਹੁਤ ਗੰਭੀਰ ਅਵਸਥਾ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਬੌਲੀ ਦੇ ਕਿਨਾਰੇ ਤੇ ਬੈਠੇ ਸਨ। ਕਹਿਓ ਸਭਨ ਮਹਿ ਬਾਪੀ ਸਰੋਤ, ਸਾਰੀ ਸੰਗਤ ਨੂੰ ਸੁਣਾ ਕੇ ਗੁਰੂ ਅਮਰਦਾਸ ਸਾਹਿਬ ਜੀ ਨੇ ਬੌਲੀ ਸਾਹਿਬ ਦੀ ਬਾਬਤ ਏਦਾਂ ਬਚਨ ਇੱਕ ਦਿਨ ਕੀਤਾ। ਇਹੋ ਗੰਗਾ ਤੇ ਕੀਨ ਅਦੋਤ, ਮਹਾਰਾਜ ਕਹਿਣ ਲੱਗੇ ਗੰਗਾ ਨਾਲੋਂ ਵੀ ਕਿਤੇ ਵੱਧ ਉੱਪਰ ਪਵਿੱਤਰ ਸਥਾਨ ਅਸੀਂ ਬਣਾ ਦਿੱਤਾ, ਪਵਿੱਤਰ ਤੀਰਥ ਬਣਾ ਦਿੱਤਾ ਹੈ। ਇਹਾ ਜੋ ਕਰੇ ਆਏ ਇਸ਼ਨਾਨ, ਮਹਾਰਾਜ ਕਹਿਣ ਲੱਗੇ ਜਿਹੜਾ ਵੀ ਇੱਥੇ ਆਣ ਕੇ ਇਸ਼ਨਾਨ ਕਰੇਗਾ, ਫਲ ਪਾਵੇ ਸੁਰਸਰੀ ਸਮਾਨ, ਸੁਰਸਰੀ ਗੰਗਾ ਨੂੰ ਕਹਿੰਦੇ, ਕਹਿੰਦੇ ਪਾਣੀ ਤੱਕ ਦਾ ਇਸ਼ਨਾਨ ਤੱਕ ਇੱਥੋਂ ਤੱਕ ਤੇ ਸਮਾਨ ਹੈ, ਕੋਈ ਉੱਥੇ ਵੀ ਪਵਿੱਤਰ ਤੀਰਥ ਜਾਣ ਕੇ ਇਸ਼ਨਾਨ ਕਰਦਾ, ਇੱਥੇ ਵੀ ਪਵਿੱਤਰ ਤੀਰਥ ਜਾਣ ਕੇ ਇਸ਼ਨਾਨ ਕਰੇਗਾ। ਪਰ ਮਹਾਰਾਜ ਕਹਿਣ ਲੱਗੇ ਗੁਰਮੁਖੋ ਬੌਲੀ ਸਾਹਿਬ ਦਾ ਇੱਕ ਵਾਅਦਾ ਹੈ, ਉਹ ਤੁਹਾਨੂੰ ਦੱਸਦੇ ਹਾਂ। ਇਸ ਮੈਂ ਇੱਕ ਅਦਿੱਤ ਕਾ ਹੈ, ਮਹਾਰਾਜ ਕਹਿਣ ਲੱਗੇ ਇਹਦੇ ਵਿੱਚ ਇੱਕ ਵਾਅਦਾ ਅਸੀਂ ਰੱਖਿਆ ਹੈ, ਉਵੇਂ ਤਾਂ ਕੋਈ ਗੰਗਾ ਦੇ ਇਸ਼ਨਾਨ ਕਰਕੇ ਕਹਿੰਦਾ ਮੈਂ ਪਵਿੱਤਰ ਇਸ਼ਨਾਨ ਕਰ ਲਿਆ, ਇੱਥੇ ਵੀ ਆਣ ਕੇ ਇਸ਼ਨਾਨ ਕਰੇਗਾ, ਉਹ ਤਾਂ ਹੋ ਗਈ ਬਰਾਬਰਤਾ, ਪਰ ਵਾਅਦਾ ਕੀ ਹੈ ਉਹ ਸੱਚੇ ਪਾਤਸ਼ਾਹ ਜੀ ਦੱਸਣ ਲੱਗੇ ਹਨ। ਜੈਸੇ ਫਲ ਵਿਸਾਲ ਕੋਲ ਹੈ, ਮਹਾਰਾਜ ਕਹਿਣਗੇ ਇੱਥੇ ਇਸ਼ਨਾਨ ਕੀਤੇ ਦਾ ਜਿਵੇਂ ਬਹੁਤ ਵੱਡਾ ਫਲ ਮਿਲੇਗਾ, ਉਹਦਾ ਕੀ ਕਾਰਨ ਹੈ ਉਹ ਦੱਸਦੇ ਹਾਂ। ਰਚੇ 84 ਰੁਚਿਰ ਸੋਪਾਨ, ਸੋਪਾਨ ਪੌੜੀਆਂ ਨੂੰ ਕਹਿੰਦੇ, ਮਹਾਰਾਜ ਕਹਿਣ ਲੱਗੇ ਅਸੀਂ ਇਸ ਬੌਲੀ ਸਾਹਿਬ ਦੀਆਂ 84 ਪੌੜੀਆਂ ਰਚੀਆਂ ਹਨ। ਇਸ ਜਲ ਮਹਿ ਕਰ ਕਰ ਇਸ਼ਨਾਨ, ਜਿਹੜਾ ਇਸ ਜਲ ਵਿੱਚ ਇਸ਼ਨਾਨ ਕਰਕੇ ਹਰੇਕ ਪੌੜੀ ਤੇ, ਜਪਜੀ ਪੜੇ 84 ਵਾਰ, ਮਹਾਰਾਜ ਕਹਿੰਦੇ 84 ਵਾਰ ਜਪਜੀ ਸਾਹਿਬ ਦਾ ਪਾਠ ਹਰੇਕ ਪੌੜੀ ਤੇ ਇਸ਼ਨਾਨ ਕਰਕੇ ਜੇ ਕੋਈ ਇੱਥੇ ਕਰੇਗਾ ਤਾਂ, ਸੋ ਨਾ 84 ਲਾਹੇ ਸੰਸਾਰ, ਕਹਿੰਦੇ ਉਹ ਸੰਸਾਰ ਤੇ 84 ਦੇ ਗੇੜੇ ਚ ਨਹੀਂ ਪਵੇਗਾ, ਉਸਦੀ 84 ਕੱਟੀ ਜਾਵੇਗੀ। ਵਚਨ ਕਰ ਦਿੱਤਾ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ, ਤੇ ਕੱਲ ਵੀ ਬੇਨਤੀ ਕੀਤੀ ਸੀ ਗੁਰਮੁਖੋ, ਗੁਰੂ ਸਾਹਿਬ ਜੀ ਦੇ ਬਚਨ ਦੀ ਕੋਈ ਕਾਟ ਨਹੀਂ ਹੁੰਦੀ। ਮਹਾਰਾਜ ਨੇ ਬਚਨ ਕਰ ਦਿੱਤਾ ਤੇ ਕਰ ਦਿੱਤਾ, ਦੁਨੀਆਂ ਦੀ ਕੋਈ ਤਾਕਤ ਉਸ ਬਚਨ ਨੂੰ ਰੋਕ ਨਹੀਂ ਸਕਦੀ। ਜਨਮ ਮਰਨ ਤੇ ਮੁਕਤਾ ਹੋਏ, ਮਹਾਰਾਜ ਜੀ ਨੇ ਆਖਿਆ ਉਹ ਜਨਮ ਮਰਨ ਦੇ ਬੰਧਨਾਂ ਤੋਂ ਮੁਕਤ ਹੋ ਜਾਵੇਗਾ ਜਿਹੜਾ ਇਹਨਾਂ 84 ਪੌੜੀਆਂ ਤੇ ਇਸ਼ਨਾਨ ਕਰਕੇ 84 ਜਪਜੀ ਸਾਹਿਬ ਦੇ ਪਾਠ ਕਰੇਗਾ। ਸਤਿਗੁਰ ਚਰਨ ਪ੍ਰੇਮ ਮਨ ਪੋਏ, ਕਹਿੰਦੇ ਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਇਹ ਬਚਨ ਸੁਣ ਕੇ ਸੰਗਤਾਂ ਸਤਿਗੁਰੂ ਜੀ ਦੇ ਚਰਨਾਂ ਦੇ ਪ੍ਰੇਮ ਵਿੱਚ ਭੇਜੀ ਗਈਆਂ, ਐਸੀ ਕਿਰਪਾ ਸੱਚੇ ਪਾਤਸ਼ਾਹ ਜੀ ਨੇ ਕੀਤੀ ਜੀ। ਨਵੀਂ ਸਿੰਧ ਨੇ ਸਗਲ ਸੁਣਾਵਾ, ਇਹ ਸਾਰਾ ਪ੍ਰਸੰਗ ਜਦੋਂ ਉਸ ਮਨੀਮ ਨੇ ਅਕਬਰ ਨੂੰ ਸੁਣਾਇਆ ਤਾਂ ਅਕਬਰ ਸ਼ਾਹ ਮਹਾ ਬਿਸਮਾਵਾ, ਕਹਿੰਦੇ ਬਹੁਤ ਹੈਰਾਨ ਹੋਇਆ ਅਕਬਰ ਬਾਦਸ਼ਾਹ ਸੁਣ ਕੇ, ਅੱਛਾ ਮਹਾਰਾਜ ਜੀ ਨੇ ਏਡੀ ਵੱਡੀ ਕਿਰਪਾ ਕਰ ਦਿੱਤੀ, ਇਹ ਤੀਰਥ ਰਚ ਦਿੱਤਾ ਔਰ ਸੁਖਾਲਾ ਰਸਤਾ ਬੰਧਨਾਂ ਤੋਂ ਖਲਾਸੀ ਦਾ ਬਖਸ਼ ਦਿੱਤਾ ਜੀ। ਸ਼ਰਧਾ ਵਧੀ ਪ੍ਰੇਮ ਗੁਰ ਕੇ ਰਾ, ਬਹੁਤ ਜ਼ਿਆਦਾ ਸ਼ਰਧਾ ਅਕਬਰ ਦੇ ਮਨ ਵਿੱਚ ਵਧੀ ਇਹ ਸੁਣ ਕੇ। ਹੁਣ ਵੀ ਆਪਾਂ ਦਰਸ਼ਨ ਕਰਨ ਵਾਸਤੇ ਜਾਈਏ ਤੇ 10-20 ਪ੍ਰਾਣੀ ਉੱਥੇ ਸਾਧ ਸੰਗਤ ਜੀ ਕਰਦੇ ਹੀ ਪਏ ਹੁੰਦੇ ਨੇ,
ਵਾਵਾ ਸਾਰਾ ਜੇ ਚਲੰਤ ਪਾਠ ਹੋਵੇ ਤਾਂ 14 ਘੰਟਿਆਂ ਵਿੱਚ ਉੱਦਾਂ ਇਹ ਸਾਰਾ ਕਾਰਜ ਹੋ ਜਾਂਦਾ, ਪਰ ਜਿਨ੍ਹਾਂ ਦੇ ਪਾਠ ਦੀ ਚਾਲ ਘੱਟ ਹੋਵੇ ਉਹਨਾਂ ਨੂੰ ਸਮਾਂ ਜ਼ਿਆਦਾ ਵੀ ਲੱਗ ਜਾਂਦਾ ਹੈ। ਪਰ ਹੁੰਦੇ ਨੇ ਉੱਥੇ 25-30 ਪ੍ਰਾਣੀ ਇਸ ਕਾਰਜ ਵਿੱਚ ਲੱਗੇ ਹੁੰਦੇ, ਜਿਨ੍ਹਾਂ ਦੇ ਮਨ ਦੀ ਭਾਵਨਾ ਹੁੰਦੀ, ਜਿਨ੍ਹਾਂ ਦਾ ਮਨ ਖੁਸ਼ਕ ਹੈ ਉਹਨਾਂ ਨੂੰ ਗੁਰੂ ਸਾਹਿਬ ਜੀ ਦੇ ਕੋਲ ਆਣ ਕੇ ਵੀ ਕੁਝ ਨਹੀਂ ਮਿਲਣਾ ਹੁੰਦਾ, ਇਹ ਵੀ ਸੱਚੀ ਗੱਲ ਹੈ। ਜੇ ਭਾਵਨਾ ਨਹੀਂ ਹੈਗੀ ਤਾਂ ਫਿਰ ਉਹ ਦੁਨੀ ਚੰਦ ਤਾਂ ਮਹਾਰਾਜ ਜੀ ਦੇ ਕੋਲੋਂ ਕਿਲੇ ਤੋਂ ਛਾਲ ਮਾਰ ਕੇ ਨੱਠ ਗਿਆ ਸੀ, ਰਹਿੰਦਾ 10ਵੇਂ ਪਾਤਸ਼ਾਹ ਜੀ ਦੇ ਨਾਲ ਸੀ। ਜਦੋਂ ਵਿਸ਼ਵਾਸ ਨਹੀਂ ਮਹਾਰਾਜ 'ਤੇ ਤਾਂ ਫਿਰ ਕੋਲ ਰਹਿ ਕੇ ਵੀ ਕੋਈ ਪ੍ਰਾਪਤੀ ਨਹੀਂ ਹੁੰਦੀ। ਪਰ ਜਿਨ੍ਹਾਂ ਦੇ ਮਨ 'ਚ ਭਰੋਸਾ ਹੁੰਦਾ, ਦੂਰ ਬੈਠੇ ਵੀ ਗੁਰੂ ਦੀ ਹਜ਼ੂਰੀ ਵਿੱਚ ਹੀ ਹੁੰਦੇ ਨੇ, ਇਸ ਕਰਕੇ ਜਿਨ੍ਹਾਂ ਨੂੰ ਭਰੋਸਾ ਗੁਰੂ ਸਾਹਿਬ ਜੀ ਦੇ ਬਚਨ 'ਤੇ ਉਹ ਹੁੰਦੇ ਨੇ ਉੱਥੇ, ਅੱਜ ਵੀ ਉੱਥੇ ਹੁੰਦੇ ਹਨ ਜੀ। ਮਿਲਣ ਲਾਲ ਸਾਹਿਬ ਵਧੀ ਵਧੇਰਾ, ਇਹ ਸਾਰੇ ਕੌਤਕ ਸੁਣ ਕੇ ਅਕਬਰ ਦੇ ਮਨ ਵਿੱਚ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੀ ਬੜੀ ਲਾਲਸਾ ਵੱਧ ਗਈ। ਉਹਦੇ ਮਨ ਦੀ ਇੱਛਾ ਹੋਈ ਛੇਤੀ ਤੋਂ ਛੇਤੀ ਗੁਰੂ ਅਮਰਦਾਸ ਸਾਹਿਬ ਜੀ ਦੇ ਦਰਸ਼ਨ ਕੀਤੇ ਜਾਣ। ਦੋਹਰਾ ਸੁਣ ਕੇ ਅਕਬਰ ਕਥਾ ਕੋ ਰਹਿਓ ਹਿਰਦੈ ਬਿਸਮਾਏ, ਅਕਬਰ ਬਾਦਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਜੀਵਨ ਦੀ ਕਥਾ ਸੁਣ ਕੇ, ਕੌਤਕ ਸੁਣ ਕੇ ਬਹੁਤ ਬਿਸਮਾਦ ਵਿੱਚ ਆਇਆ, ਬੜਾ ਹੈਰਾਨ ਹੋਇਆ। ਨਵੀਂ ਸਿੰਧ ਸੋ ਕਹਿਤ ਪਾ ਗੁਰਪੂਰਨ ਸੁਖਦਾਏ, ਉਸ ਕਥਾ ਸੁਣਾਉਣ ਵਾਲੇ ਗੁਰਮੁਖ ਨੂੰ ਅਕਬਰ ਕਹਿਣ ਲੱਗਾ ਵੀ ਧੰਨ ਗੁਰੂ ਅਮਰਦਾਸ ਮਹਾਰਾਜ ਸੁੱਖਾਂ ਦੇ ਸਮੁੰਦਰ ਹਨ, ਇਹ ਮੈਨੂੰ ਪਤਾ ਲੱਗ ਗਿਆ ਹੈ। ਕੇਤਕ ਦਿਨ ਮਹਿਣ ਲਾਹੌਰ ਚੱਲ ਹੈ, ਕਹਿਣ ਲੱਗਾ ਵੀ ਕੁਝ ਦਿਨਾਂ ਤੱਕ ਹੁਣ ਆਪਾਂ ਲਾਹੌਰ ਜਾਣਾ ਹੈ। ਪਹਾਂ ਜਾਏ ਸਤਿਗੁਰ ਕੋ ਮਿਲ ਹੈ, ਤੇ ਲਾਹੌਰ ਨੂੰ ਜਾਂਦਿਆਂ ਜਾਂਦਿਆਂ ਸਤਿਗੁਰੂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਾਂਗੇ। ਮਗ ਮਹਿ ਆਪ ਹੈ ਜਬ ਅਸਥਾਨ, ਉਹ ਕਹਿਣ ਲੱਗਾ ਵੀ ਜਦੋਂ ਉਹ ਸਥਾਨ ਆਵੇਗਾ ਰਸਤੇ ਵਿੱਚ ਗੋਇੰਦਵਾਲ ਸਾਹਿਬ ਜਿੱਥੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਸੁਭਾਏਮਾਨ ਹਨ, ਤਹਿ ਮੁਝ ਕੋ ਕਰ ਦਿਓ ਬਖਾਨ, ਕਹਿਣ ਲੱਗਾ ਅਕਬਰ ਵੀ ਮੈਨੂੰ ਉੱਥੇ ਚੇਤਾ ਕਰਾ ਦਿਓ ਕਿਉਂਕਿ ਮੈਂ ਦੇਖਿਆ ਨਹੀਂ ਅਜੇ ਤੱਕ ਮਹਾਰਾਜ ਜੀ ਦਾ ਪਵਿੱਤਰ ਸਥਾਨ। ਜਦੋਂ ਲਾਹੌਰ ਨੂੰ ਜਾਵਾਂਗੇ ਤੇ ਤੇਰੀ ਡਿਊਟੀ ਹੈ, ਤੂੰ ਮੈਨੂੰ ਦੱਸਣਾ ਵੀ ਆ ਗਿਆ ਮਹਾਰਾਜ ਜੀ ਦਾ ਸਥਾਨ। ਐਮ ਕਹਿ ਅਕਬਰ ਰਹਿ ਦਿਨ ਕੋਏ, ਕਹਿੰਦੇ ਇਉਂ ਕਹਿ ਕੇ ਤੇ ਕੁਝ ਕੁ ਦਿਨ ਦਿੱਲੀ ਵਿੱਚ ਹੋ ਰਿਹਾ ਜੀ। ਲਾਹੌਰ ਦੇਸ਼ ਗਮਨੋ ਸੁਖ ਜੋਏ, ਫਿਰ ਉਹਨੇ ਤਿਆਰੀ ਕੀਤੀ ਬੜੇ ਸੁਖ ਨਾਲ, ਲਾਹੌਰ ਨੂੰ ਚਾਲੇ ਪਾ ਦਿੱਤੇ ਦਿੱਲੀ ਤੋਂ। ਸਨੇ ਸਨੇ ਡੇਰੇ ਕਰ ਕੂਚ, ਕਹਿੰਦੇ ਹੌਲੀ ਹੌਲੀ ਡੇਰਾ ਕਰਦਾ ਕਰਦਾ ਉਹ ਕੂਚ ਕਰਦਾ ਆ ਰਿਹਾ ਲਾਹੌਰ, ਕਿਉਂਕਿ ਉਹਦੇ ਨਾਲ ਉਹਦੀ ਸਾਰੀ ਫੌਜ ਅਹਿਲਕਾਰ ਵੱਡਾ ਲਾਮ ਲਸ਼ਕਰ ਹੁੰਦਾ ਬਾਦਸ਼ਾਹ ਦੇ ਨਾਲ, ਇਸ ਲਈ ਦਿਨੇ ਜਿੰਨਾ ਕੁ ਪੈਂਡਾ ਹੁੰਦਾ ਕਰ ਲੈਂਦੇ, ਜਿੱਥੇ ਰਾਤ ਪੈਂਦੀ ਉੱਥੇ ਡੇਰਾ ਲਾ ਲੈਂਦੇ, ਰਾਤ ਕੱਟ ਲੈਂਦੇ। ਇੱਦਾਂ ਪੜਾਅ ਦਰ ਪੜਾਅ ਉਹ ਦਿੱਲੀ ਤੋਂ ਲਾਹੌਰ ਵੱਲ ਨੂੰ ਆ ਰਿਹਾ ਜੀ। ਤੀਰ ਬਿਪਾਸਾ ਆਣ ਪਹੁੰਚ, ਬਿਆਸ ਦਰਿਆ ਦੇ ਕਿਨਾਰੇ ਤੇ ਆ ਗਏ ਹਨ ਜੀ, ਪਹੁੰਚ ਗਿਆ ਅਕਬਰ ਬਾਦਸ਼ਾਹ। ਉਹ ਲੰਘ ਪਾਰ ਜਬ ਸ਼ਿਵਰ ਕਰਾਇਓ, ਕਹਿੰਦੇ ਜਦੋਂ ਸਾਰੀ ਫੌਜ ਸਮੇਤ ਆਪਣੇ ਅਹਿਲਕਾਰਾਂ ਸਮੇਤ ਦਰਿਆ ਪਾਸ ਪਾਰ ਕਰਕੇ ਤੇ ਅਗਲੇ ਬੰਨੇ ਉਹਨਾਂ ਤੰਬੂ ਲਾਏ ਤਾਂ ਸ਼ਾਹ ਆਏ ਬੈਠੋ ਹੁਲਸਾਇਓ, ਕਹਿੰਦੇ ਨੇ ਅਕਬਰ ਬਾਦਸ਼ਾਹ ਜਦੋਂ ਆਇਆ ਆਣ ਕੇ ਬੈਠਾ ਆਪਣੇ ਤੰਬੂ ਵਿੱਚ। ਨਵੀਂ ਸਿੰਧ ਸਭ ਕਥਾ ਸਿਮਰ ਕੇ, ਉਸ ਨਵੀਂ ਸਿੰਧ ਨੇ ਆਣ ਕੇ ਚੇਤੇ ਕਰਾਇਆ ਅਕਬਰ ਬਾਦਸ਼ਾਹ ਨੂੰ, ਕਿਉਂਕਿ ਉਹਨੇ ਆਖਿਆ ਸੀ ਵੀ ਜਦੋਂ ਮਹਾਰਾਜ ਦੇ ਸਥਾਨ ਕੋਲ ਪਹੁੰਚ ਜਾਵਾਂਗੇ ਤੂੰ ਮੈਨੂੰ ਦੱਸ ਦੇਵੀਂ। ਕਰੀ ਜਨਾਮਣ ਸਗਲ ਉਚਾਰ ਕੇ, ਕਹਿੰਦੇ ਉਹਨੇ ਬੇਨਤੀ ਕਰ ਦਿੱਤੀ, ਆਖਿਆ ਵੀ ਬਾਦਸ਼ਾਹ ਸਲਾਮਤ ਆ ਗਿਆ ਮਹਾਰਾਜ ਜੀ ਦਾ ਪਵਿੱਤਰ ਸਥਾਨ। ਸੁਣਤ ਸ਼ਾਹੋ ਹਰਖਿਓ ਉਰ ਮਾਹੀ, ਕਹਿੰਦੇ ਸੁਣ ਕੇ ਅਕਬਰ ਬਹੁਤ ਖੁਸ਼ ਹੋਇਆ ਮਨ ਵਿੱਚ। ਚਲਨ ਤਿਆਰ ਭਇਆ ਸਤਿਗੁਰ ਪਾਹੀ, ਉਸੇ ਵੇਲੇ ਸਤਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਤਿਆਰ ਹੋ ਗਿਆ ਅਕਬਰ। ਲਈ ਉਹ ਪਾਇਨ ਹੀਰਾ ਮੋਤੀ, ਕਹਿੰਦੇ ਹੀਰਿਆਂ ਦਾ ਥਾਲ ਭਰ ਲਿਆ, ਮੋਤੀਆਂ ਦੀ ਇੱਕ ਪਰਾਤ ਭਰ ਲਈ, ਬਹੁਤ ਸਾਰੀਆਂ ਕੀਮਤੀ ਭੇਟਾਵਾਂ, ਕਿਉਂਕਿ ਉਸ ਵੇਲੇ ਦੇ ਵੱਡੇ ਹਿੰਦੁਸਤਾਨ ਦਾ ਬਾਦਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਨਮਸਕਾਰ ਕਰਨ ਚੱਲਿਆ, ਉਹਨੂੰ ਕੋਈ ਕਮੀ ਨਹੀਂ ਸੀ, ਇਸ ਕਰਕੇ ਬਹੁਤ ਕੀਮਤੀ ਭੇਟਾ ਉਹਨੇ ਨਾਲ ਲਈਆਂ ਜੀ। ਵਸਤਰ ਬੇਭੂਖਣ ਜੋਤ ਅਦੋਤੀ, ਕਹਿੰਦੇ ਬਹੁਤ ਸਾਰੇ ਕੀਮਤੀ ਵਸਤਰ, ਬਹੁਤ ਸਾਰੇ ਸੋਨੇ ਦੇ ਗਹਿਣੇ ਆਦਿ ਉਹਨੇ ਰੱਖ ਲਏ ਮਹਾਰਾਜ ਜੀ ਨੂੰ ਮੱਥਾ ਟੇਕਣ ਵਾਸਤੇ। ਨਿਜ ਡੇਰੇ ਤੇ ਪਾਇਨ ਚੱਲਿਓ, ਕਹਿੰਦੇ ਪੈਦਲ ਚੱਲਿਆ, ਪਾਇਨ ਦਾ ਅਰਥ ਹੁੰਦਾ ਪੈਦਲ, ਆਪਣੇ ਤੰਬੂ ਤੋਂ ਆਪਣੇ ਡੇਰੇ ਤੋਂ ਜਿੱਥੇ ਉਹਨਾਂ ਸ਼ਿਵਰ ਲਗਾਇਆ ਸੀ ਸਾਰੀ ਫੌਜ ਦਾ, ਉੱਥੋਂ ਪੈਦਲ ਚੱਲ ਪਿਆ ਸਾਰੀਆਂ ਭੇਟਾਵਾਂ ਆਪਣੇ ਸੇਵਾਦਾਰਾਂ ਨੂੰ ਚੁਕਾ ਕੇ। ਸਤਿਗੁਰ ਕੀ ਮਹਿਮਾ ਮਨ ਮਿਲਿਓ, ਸਤਿਗੁਰੂ ਜੀ ਦੀ ਮਹਿਮਾ ਵਿੱਚ ਉਹਦਾ ਮਨ ਇਸ ਵੇਲੇ ਮਿਲਿਆ ਹੋਇਆ ਸੀ, ਬੜੀ ਭਾਵਨਾ ਸੀ ਉਸਦੇ ਮਨ ਵਿੱਚ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਦੀ। ਸੰਗ ਪਠਾਨ ਮੁਗਲ ਸਮੁਦਾਇ, ਕਹਿੰਦੇ ਕੁਝ ਪਠਾਨ ਨਾਲ ਸਨ, ਕੁਝ ਮੁਗਲ ਨਾਲ ਸਨ ਉਹਦੇ ਜੀ। ਵਸਤਰ ਬੇਭੂਖਣ ਬ੍ਰਿੰਦ ਸੁਹਾਇਆ, ਕਹਿੰਦੇ ਸੋਹਣੇ ਸੋਹਣੇ ਵਸਤਰ ਸਾਰਿਆਂ ਨੇ ਪਾਏ ਹੋਏ ਸਨ, ਤੇ ਉਸ ਵੇਲੇ ਸੂਰਮਿਆਂ ਵਾਲੀ ਜਿਹੜੀ ਉਹਨਾਂ ਦੀ ਯੂਨੀਫਾਰਮ ਹੁੰਦੀ ਉਹਦੇ ਅਨੁਸਾਰ ਉਹਨਾਂ ਸਜਾਇਆ ਸੀ ਆਪਣੇ ਸਰੀਰਾਂ ਨੂੰ। ਗੋਇੰਦਵਾਲ ਬਰਿਓ ਜਬ ਆਏ, ਜਿਸ ਵੇਲੇ ਗੋਇੰਦਵਾਲ ਪਿੰਡ ਵਿੱਚ ਪ੍ਰਵੇਸ਼ ਕੀਤਾ ਉਹਨਾਂ ਨੇ ਚਲਦੇ ਚਲਦੇ ਅਕਬਰ ਬਾਦਸ਼ਾਹ ਨੇ ਔਰ ਉਹਦੇ ਸਾਰੇ ਬੰਦਿਆਂ ਨੇ, ਤਾਂ ਕਜੇ ਉਪਾਇਨ ਨੰਗੇ ਪਾਏ, ਉਪਾਇਨ ਦਾ ਅਰਥ ਹੁੰਦਾ ਜੋੜਾ, ਉਹਨੇ ਆਪਣਾ ਅਕਬਰ ਨੇ ਜੋੜਾ ਲਾ ਦਿੱਤਾ ਤੇ ਸਾਰਿਆਂ ਨੂੰ ਕਹਿੰਦਾ ਵੀ ਸਾਰੇ ਜਾਣੇ ਆਪਣੇ ਜੋੜੇ ਇੱਥੇ ਲਾ ਦਿਓ ਤੇ ਇੱਥੋਂ ਆਪਾਂ ਨੰਗੇ ਪੈਰੀਂ ਚੱਲਾਂਗੇ ਮਹਾਰਾਜ ਦੇ ਦਰਸ਼ਨ ਕਰਨ। ਇਹ ਭਾਵਨਾ ਦੀ ਗੱਲ ਹੁੰਦੀ ਸਾਧ ਸੰਗਤ ਜੀ, ਉਵੇਂ ਆਪਾਂ ਖੁਸ਼ਕੀ ਵਿਖਾਉਣੀ ਹੋਵੇ ਤਾਂ ਜਿੰਨੀ ਮਰਜ਼ੀ ਵਿਖਾਲ ਸਕਦੇ ਹਾਂ, ਪਰ ਜੇ ਭਾਵਨਾ ਹੋਵੇ
ਤਾਂ ਗੁਰੂ ਸਾਹਿਬ ਜੀ ਦੇ ਉਹ ਬਾਦਸ਼ਾਹ ਵੀ ਉੱਥੋਂ ਉਹਨੇ ਜੋੜਾ ਲਾ ਤਾ। ਜਿਉਂ ਹੀ ਗੋਇੰਦਵਾਲ ਦੀ ਹੱਦ ਆਈ ਉਹਨੇ ਆਪਣਾ ਜੋੜਾ ਲਾ ਤਾ, ਕਹਿੰਦਾ ਸਾਰੇ ਜਾਣੇ ਜੋੜੇ ਲਾ ਦਿਓ ਵੀ ਇੱਥੋਂ ਆਪਾਂ ਨੰਗੇ ਪੈਰੀਂ ਜਾਣਾ ਦਰਸ਼ਨ ਕਰਨ ਵਾਸਤੇ। ਅਤੇ ਜੇ ਆਪਣੇ ਮਨ 'ਚ ਕੋਈ ਅਦਬ ਸਤਿਕਾਰ ਨਾ ਹੋਵੇ ਬਹਾਨੇ ਆਪਾਂ ਜਿੰਨੇ ਮਰਜ਼ੀ ਬਣਾ ਸਕਦੇ। ਮੈਂ ਨੌਰਵੇ ਗਿਆ ਸੀ ਇੱਕ ਵਾਰੀ ਅਤੇ ਜਾਂਦਿਆਂ ਸਾਰ ਹੀ ਇੱਕ ਗੱਲ ਸੁਣਨ ਵਾਸਤੇ ਮਿਲੀ, ਕਹਿੰਦੇ ਗਿਆਨੀ ਜੀ ਇੱਥੇ ਇੱਕ ਗੁਰਮੁਖ ਪਿਆਰੇ ਆਏ ਸੀ ਕਿਸੇ ਦੇ ਘਰੇ, ਮਹਾਰਾਜ ਸਾਹਿਬ ਜੀ ਦਾ ਸਰੂਪ ਲੈ ਕੇ ਜਾਣਾ ਸੀ, ਉਹਨਾਂ ਆਪਣੇ ਸਿਰ 'ਤੇ ਸਰੂਪ ਰੱਖਿਆ ਅਤੇ ਉਹ ਕਹਿੰਦੇ ਲਿਆਓ ਮੇਰੇ ਪੈਰਾਂ 'ਚ ਚੱਪਲਾਂ ਪਾ ਦਿਓ। ਕਹਿੰਦੇ ਅਸੀਂ ਬੇਨਤੀ ਕੀਤੀ ਜੀ ਤੁਹਾਡੇ ਸਿਰ ਸੀਸ 'ਤੇ ਮਹਾਰਾਜ ਦਾ ਸਰੂਪ ਹੈ, ਮਰਿਆਦਾ 'ਤੇ ਕਹਿੰਦੀ ਆ ਵੀ ਤੁਸੀਂ ਪਾ ਨਹੀਂ ਸਕਦੇ ਜੋੜਾ। ਉਹ ਕਹਿੰਦੇ ਐਵੇਂ ਵਹਿਮ ਹੁੰਦੇ ਆ, ਸਰੂਪ ਤਾਂ ਸੀਸ 'ਤੇ ਆ ਅਤੇ ਜੋੜਾ ਤਾਂ ਪੈਰੀਂ ਪਾਉਣਾ। ਕਹਿੰਦੇ ਜੀ ਅਸੀਂ ਕੀ ਕਰ ਸਕਦੇ ਸੀ? ਫਿਰ ਉਹਨਾਂ ਨੂੰ ਦੱਸਿਆ ਸਮਝਾਇਆ, ਨਹੀਂ ਗੁਰਮੁਖੋ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਤਾਂ ਗੋਇੰਦਵਾਲ ਸਾਹਿਬ ਤੋਂ ਨੰਗੇ ਚਰਨੀ ਹਰਿਮੰਦਰ ਸਾਹਿਬ ਤੱਕ ਚੱਲ ਕੇ ਆਏ ਸੀ, ਕਿੰਨੇ ਮੀਲ ਦਾ ਪੈਂਡਾ, ਔਰ ਉਹ ਸਤਿਗੁਰੂ ਨੇ ਸਮਰੱਥ ਸਤਿਗੁਰੂ, ਔਰ ਉਸ ਵੇਲੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਵੀ ਹਾਲੇ ਤਿਆਰ ਨਹੀਂ ਸੀ ਹੋਇਆ, ਸਿਰਫ ਬਾਣੀ ਦੀਆਂ ਪੋਥੀਆਂ ਪਾਲਕੀ 'ਚ ਰੱਖੀਆਂ ਸੀ। ਅਤੇ ਆਪਾਂ ਉਹਨਾਂ ਨਾਲੋਂ ਵੱਡੇ ਨਹੀਂ ਹੈਗੇ, ਜਿੰਨੇ ਮਰਜ਼ੀ ਚਾਤਰ ਬਣ ਜਾਈਏ, ਜਿੰਨੇ ਮਰਜ਼ੀ ਬਹਾਨੇ ਬਣਾ ਲਈਏ, ਗੁਰੂ ਸਾਹਿਬ ਜੀ ਦਾ ਸਤਿਕਾਰ ਨਾ ਕਰਾਂਗੇ ਕੁਝ ਲੈ ਨਾ ਸਕਾਂਗੇ। ਪੁੱਤਰ ਆਪਣੇ ਪਿਤਾ ਦਾ ਸਤਿਕਾਰ ਨਾ ਕਰੇ, ਅਗਲੇ ਬੇਦਖਲ ਕਰ ਦਿੰਦੇ ਸਕੇ ਪੁੱਤਰ ਨੂੰ, ਉਹ ਕਹਿੰਦੇ ਤੂੰ ਕੀ ਲੈ ਲੈਣਾ ਮੇਰੇ ਤੋਂ? ਤਾਂ ਗੁਰੂ ਸਾਹਿਬ ਜੀ ਤਾਂ ਦੀਨ ਦੁਨੀਆਂ ਦੇ ਵਾਲੀ ਨੇ, ਉਹਨੂੰ ਅਕਲ ਸੀ ਅਕਬਰ ਨੂੰ, ਉਹ ਕਹਿੰਦਾ ਵੀ ਇੱਥੇ ਜੋੜੇ ਉਤਾਰੋ ਸਾਰੇ ਜਾਣੇ, ਸਾਰੇ ਆਪਣੇ ਬੰਦਿਆਂ ਨੂੰ, ਔਰ ਆਪਣਾ ਖੁਦ ਦਾ ਜੋੜਾ ਉਹਨੇ ਉੱਥੇ ਉਤਾਰ ਦਿੱਤਾ ਅਤੇ ਅੱਗੇ ਉਹ ਨੰਗੇ ਪੈਰੀਂ ਤੁਰ ਕੇ ਗਏ ਜੀ। ਸ਼ਰਧਾ ਕੋ ਵਧਾਏ ਔਰ ਮਾਹੀ, ਕਿਉਂ? ਕਿਉਂਕਿ ਸ਼ਰਧਾ ਬਹੁਤ ਸੀ ਉਹਦੇ ਮਨ ਵਿੱਚ, ਸੱਚੇ ਪਾਤਸ਼ਾਹ ਜੀ ਦਾ ਬਹੁਤ ਅਦਬ ਸਤਿਕਾਰ ਸੀ। ਜਿਸ ਤੇ ਗੁਰਮੋਹ ਪਰ ਹਰ ਖਾਹੀ, ਉਹਨੇ ਉਹ ਸਾਰਾ ਕੁਝ ਕੀਤਾ, ਕਹਿੰਦਾ ਜਿਸ ਤੇ ਗੁਰਮੋਹ ਪਰ ਹਰ ਖਾਏ, ਜਿਸ ਕਰਕੇ ਗੁਰੂ ਸਾਹਿਬ ਜੀ ਦੀ ਮੇਰੇ ਤੇ ਖੁਸ਼ੀ ਹੋ ਜਾਵੇ, ਮਹਾਰਾਜ ਮੇਰੇ ਤੇ ਪ੍ਰਸੰਨ ਹੋ ਜਾਣ, ਮੈਨੂੰ ਅਸੀਸ ਦੇ ਦੇਣ। ਐਸੀ ਕਾਰਵਾਈ ਉਹਨੇ ਆਖਿਆ, ਆਪਾਂ ਬਿਲਕੁਲ ਨਿਮਰਤਾ ਨਾਲ ਜਾਣਾ ਮਹਾਰਾਜ ਦੇ ਦਰਸ਼ਨ ਕਰਨ। ਦਿਪਤ ਰਾਜ ਲੱਛਣ ਸਭ ਅੰਗ, ਸਾਰੇ ਰਾਜਿਆਂ ਵਾਲੇ ਸਤਸੰਗ ਜੀ ਉਹਦੇ ਲੱਛਣ ਦਿਸਦੇ ਸੀ, ਕਿਉਂਕਿ ਉਹ ਬਾਦਸ਼ਾਹ ਸੀ, ਬਾਦਸ਼ਾਹ ਵਰਗੇ ਸੁੰਦਰ ਕੱਪੜੇ ਪਹਿਨੇ ਸਨ, ਸੁੰਦਰ ਸ਼ਾਸਤਰ ਉਹਦੇ ਗਲ ਵਿੱਚ ਸੀ, ਸਾਰਾ ਰਾਜ ਭਾਗ ਜਿਵੇਂ ਹੁੰਦੇ ਨਾ, ਉਹ ਸਾਰੀਆਂ ਨਿਸ਼ਾਨੀਆਂ ਸਨ। ਰਾਜ ਸਮਾਜ ਬਿਰਾਜਤ ਸੰਗ, ਫਿਰ ਰਾਜ ਸਮਾਜ ਸਾਰਾ ਨਾਲ ਸੀ, ਅਹਿਲਕਾਰ ਨਾਲ ਸਨ, ਮੰਤਰੀ ਨਾਲ ਸਨ, ਉਹਦੇ ਬਾਡੀਗਾਰਡ ਨਾਲ ਸਨ, ਸੁੰਦਰ ਵਸਤਰ, ਕੀਮਤੀ ਗਹਿਣੇ, ਸੁੱਚੇ ਮੋਤੀਆਂ ਦੀ ਮਾਲਾ ਆਦਿਕ ਉਹਦੇ ਗਲ ਵਿੱਚ ਸਾਰਾ ਕੁਝ ਸੀ, ਜਿਵੇਂ ਬਾਦਸ਼ਾਹਾਂ ਦੇ ਹੁੰਦਾ ਹੈ। ਮੁਕਤਾ ਬਜਰ ਜਵਾਹਰ ਜਰੇ, ਕਹਿੰਦੇ ਨੇ ਮੋਤੀ ਹੀਰੇ, ਬਜਰ ਹੀਰਿਆਂ ਨੂੰ ਕਹਿੰਦੇ ਨੇ, ਜਵਾਹਰਾਤ ਜੜੇ ਹੋਏ, ਪਹਿਰੇ ਦਿਪਹੇ ਬਿਭੂਖਣ ਖਰੇ, ਬਹੁਤ ਸੁੰਦਰ ਕੀਮਤੀ ਉਹਨੇ ਆਪਣੇ ਗਲ ਵਿੱਚ ਇਹ ਸਭ ਕੀਮਤੀ ਚੀਜ਼ਾਂ, ਕੁਝ ਬਾਦਸ਼ਾਹ ਨੇ ਡੌਲਿਆਂ ਉੱਤੇ ਬੱਧੇ ਹੁੰਦੇ, ਜਿਹਨੂੰ ਬਹੱਟਾ ਕਹਿੰਦੇ ਨੇ, ਹੀਰਿਆਂ ਦੇ ਜੜ ਤੇ ਇਹ ਬੱਧੇ ਹੋਏ ਸਨ ਉਸਨੇ ਜੀ। ਸ਼੍ਰੀ ਮੁਖ ਜਬ ਹੈ ਸ਼ਾਹ ਨੇ ਜੋਵਾ, ਇਉਂ ਚੱਲਦਾ ਚੱਲਦਾ ਜਦੋਂ ਮਹਾਰਾਜ ਜੀ ਦੇ ਦਰਬਾਰ 'ਚ ਪਹੁੰਚਿਆ ਤੇ ਜਦੋਂ ਹੀ ਉਹਨੂੰ ਗੁਰੂ ਅਮਰਦਾਸ ਸਾਹਿਬ ਜੀ ਦੇ ਦਰਸ਼ਨ ਹੋਏ, ਹੱਥ ਜੋੜ ਨਿਮਰੀ ਸਿਰ ਹੋਵਾ, ਕਹਿੰਦੇ ਉੱਥੋਂ ਹੀ ਉਹਨੇ ਹੱਥ ਜੋੜ ਲਿਆ ਤੇ ਆਪਣਾ ਸਿਰ ਨਵਾ ਲਿਆ, ਸੱਚੇ ਪਾਤਸ਼ਾਹ ਜੀ ਵੱਲ ਨੂੰ ਆਇਆ ਛੇਤੀ ਚੱਲ ਕੇ। ਬਾਬਾ ਜੀ ਪਾਇਨ ਮੈਂ ਪਰਾਂ, ਤੇ ਦੌੜ ਕੇ ਆਣ ਕੇ ਮਹਾਰਾਜ ਜੀ ਦੇ ਚਰਨਾਂ ਤੇ ਲਿਪਟ ਗਿਆ, ਕਹਿਣ ਲੱਗਾ ਬਾਬਾ ਜੀ ਮੈਂ ਚਰਨੀ ਪੈਨਾ ਜੀ, ਮੈਂ ਚਰਨੀ ਪੈਨਾ ਤੁਹਾਡੇ। ਹਿਮ ਭਾਖਤ ਚਰਨਨ ਸਿਰ ਧਰ, ਕਹਿੰਦੇ ਉਹ ਕਹਿ ਕੇ ਤੇ ਮਹਾਰਾਜ ਜੀ ਦੇ ਚਰਨਾਂ ਤੇ ਆਪਣਾ ਮੱਥਾ ਰੱਖ ਦਿੱਤਾ, ਕੁੱਟ ਕੇ ਚਰਨ ਫੜ ਲਏ ਤੀਸਰੇ ਪਾਤਸ਼ਾਹ ਜੀ ਦੇ। ਆਗਿਆ ਕਰ ਬੈਠਾ ਮਨ ਕੀਨ ਸੋ, ਮਹਾਰਾਜ ਜੀ ਨੇ ਫੜ ਕੇ ਉਠਾ ਲਿਆ ਤੇ ਆਗਿਆ ਕੀਤੀ, ਕਹਿਣ ਲੱਗੇ ਨਹੀਂ ਨਹੀਂ ਇੱਥੇ ਬੈਠ ਜਾ ਭਾਈ, ਤੂੰ ਕੋਲ ਬਿਠਾ ਲਿਆ ਸੱਚੇ ਪਾਤਸ਼ਾਹ ਜੀ ਨੇ। ਸ਼ਾਹ ਕਰਿਓ ਬਚਨ ਸ਼ਰਧਾ ਭੀਨ ਸੋ, ਕਹਿੰਦੇ ਬਹੁਤ ਸ਼ਰਧਾ ਵਿੱਚ ਭੇਜੇ ਹੋਏ ਬਚਨ, ਬੇਨਤੀਆਂ ਸ਼ੁਰੂ ਕੀਤੀਆਂ ਅਕਬਰ ਬਾਦਸ਼ਾਹ ਨੇ। ਜਦੋਂ ਮਹਾਰਾਜ ਜੀ ਨੇ ਪਿਆਰ ਨਾਲ ਬਾਹਾਂ ਤੋਂ ਫੜ ਕੇ ਉਠਾਲ ਲਿਆ, ਫਿਰ ਉਹਨੂੰ ਆਖਿਆ ਇੱਥੇ ਬੈਠੋ ਕੋਈ ਨਹੀਂ, ਮਹਾਰਾਜ ਦਾ ਹੁਕਮ ਮੰਨ ਕੇ ਕੋਲ ਬਹਿ ਗਿਆ, ਹੱਥ ਜੋੜ ਕੇ ਤੇ ਬੇਨਤੀ ਸ਼ੁਰੂ ਕੀਤੀ ਜੀ। ਤੁਮਰੇ ਸਾਹਮਣੇ ਦੂਸਰ ਕੋਈ, ਕਹਿਣ ਲੱਗਾ ਮਹਾਰਾਜ ਗੁਰੂ ਅਮਰਦਾਸ ਸੱਚੇ ਪਾਤਸ਼ਾਹ, ਮੈਂ ਦੇਖ ਲਿਆ, ਮੈਂ ਸਭ ਪੀਰ ਫਕੀਰ ਮਨਾ ਕੇ ਦੇਖ ਲਏ, ਤੁਹਾਡੇ ਬਰਾਬਰ ਦਾ ਕੋਈ ਹੈਗਾ ਨੀ ਜੀ। ਜਿਮ ਖੁਦਾਏ ਸਮ ਅਪਰਨਾ ਕੋਈ, ਜਿਮ ਖੁਦਾਏ ਸਮ ਅਪਰਨਾ ਕੋਈ, ਮਹਾਰਾਜ ਖੁਦਾ ਦਾ ਰੂਪ ਜੇ ਤੁਸੀਂ ਪ੍ਰਤੱਖ, ਤੁਹਾਡੇ ਬਰਾਬਰ ਕੋਈ ਨੀ ਹੈਗਾ ਦੁਨੀਆਂ ਤੇ। ਸਤ ਹੋਤ ਹੈ ਵਾਕ ਤੁਮਾਰਾ, ਮਹਾਰਾਜ ਤੁਹਾਡੇ ਸਾਰੇ ਵਾਕ ਸਤ ਹੁੰਦੇ ਹਨ, ਸੱਚੇ ਹੁੰਦੇ ਹਨ। ਸੁਣੀ ਤਾਰੀਫ ਕਹਿਤ ਜਗ ਸਰ, ਮਹਾਰਾਜ ਮੈਂ ਤਾਰੀਫ ਸੁਣੀ ਜਦੋਂ ਤੁਹਾਡੀ, ਤੇ ਹੌਲੀ ਹੌਲੀ ਮੈਨੂੰ ਪਤਾ ਲੱਗਾ ਤੁਹਾਡੀ ਤਾਂ ਤਾਰੀਫ ਸਾਰਾ ਜਗਤ ਹੀ ਕਰਦਾ ਪਿਆ ਹੈ। ਸ਼੍ਰੀ ਨਾਨਕ ਦੀ ਕੀਰਤ ਸਾਰੇ, ਮਹਾਰਾਜ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਕੀਰਤੀ ਜਿਵੇਂ ਸਾਰੇ ਜਗਤ ਵਿੱਚ ਹੋ ਰਹੀ ਹੈ। ਹਿੰਦੂ ਤੁਰਕ ਸਮਾਨ ਉਚਾਰੇ, ਕਹਿੰਦੇ ਭਾਵੇਂ ਹਿੰਦੂ ਨੇ ਭਾਵੇਂ ਤੁਰਕ ਨੇ ਕਿਸੇ ਮਜ਼ਹਬ ਦਾ ਵੀ ਬੰਦਾ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਵਡਿਆਈ ਸਾਰੇ ਕਰਦੇ ਹਨ। ਕਹੇ ਤੁਰਕ ਹਮ ਪੀਰ ਮਹਾਨ, ਤੁਰਕ ਕਿਵੇਂ ਕਰਦੇ? ਤੁਰਕ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੂੰ ਸਾਡਾ ਪੀਰ ਕਹਿ ਕੇ, ਮਹਾਨ ਪੀਰ ਕਹਿ ਕੇ ਅਦਬ ਕਰਦੇ ਹਨ। ਹਿੰਦੁਨ ਸਭਨ ਗੁਰੂ ਕਰ ਮਨ, ਜਿਹੜੇ ਹਿੰਦੂ ਸਿੱਖ ਨੇ ਉਹ ਗੁਰੂ ਕਰਕੇ ਮੰਨਦੇ, ਗੁਰੂ ਸਾਹਿਬ ਕਹਿ ਕੇ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਸਤਿਕਾਰ ਕਰਦੇ ਹਨ। ਜਿਨ ਕੀ ਅਜਮਤ ਜਗਤ ਮਝਾਰੇ, ਕਹਿੰਦੇ ਜਿਨ੍ਹਾਂ ਦੀ ਕਲਾ ਸਾਰੇ ਜਗਤ ਵਿੱਚ ਪ੍ਰਗਟ
प्रगट है, अजमत हुंदी करामात शक्ति। कहिंदे जिन्हां दी आत्मक शक्ति लुकी हुई नहीं, ऐसे महान सतगुरु गुरु नानक देव साहब जी। अबलव थान अनेक निहारे, कहन लगे हुण तक गुरु नानक देव सच्चे पातशाह जी दे अनेक स्थान ऐसे प्रगट ने जिन्हां दे जाके दर्शन करिए ते ठंड पै जांदी। मैं सारी वडियाई सुनी महाराज जी। सोई रूप आप तुम पए, हाथ जोड़ के अकबर महाराज जी दी वडियाई करदा वा, कहिंदा सोई रूप अब तुम पए। महाराज ओही गुरु नानक पातशाह जी दा रूप तुसी जे तीसरे पातशाह जी। अदक सबन ते अजमत छीए, महाराज सारिआं तों वध कलावान हो तुसी, इह मैं देख लिया है जी। बड़ो लाभ मुझे दर्श तुम्हारा, बहुत वड्डा लाभ है मैनू तुहाडे दर्शन करन दा। मैं धन हो गया अज सच्चे पातशाह तुहाडे दर्शन करके। कार्ज मेरो सगल सुधार, मेरा सारा कार्ज तुसी सवार दिता जी। मेरा फसिया होया काम कई चिर दी लमकी हुई जिहड़ी इह लड़ाई सी, तुहाडी कृपा करके फतेह हो गई। करिओ पाइन अंगीकार, महाराज आ मैं जेड़िया पिटावा प्रेम ना लैके आए, अंगीकार करो, आप जी प्रवान कर लो। गुर घर को मुझ दास निहार, महाराज गुरु घर दा मैनू दास ही समझो, जिवें आ बाकी सारे तुहाडे सेवक ने, मैनू इस वेले बादशाह ना मन्नो, मैं इस वेले तुहाडा दास हां जी। मैं चारे कुंडा पालिया तुझ जेवड़ना साईया, गुरु साहब जी दे सत्संग जी बचन ने भी चारे कुंडा उत्तर दक्षिण पूर्व पश्चिम भाल के देख लो, एदे विच कोई अत कथनी नहीं, दसां स्वरूपां वर्गा कोई भी नहीं, सब सत्कार योग ने, किसी नूं छोटा नहीं आपां कहिंदे, पर अपने नूं वड्डा कहण दा सानूं अधिकार है। ਉਹ ਵੀ ਇਸ ਕਰਕੇ ਨਹੀਂ ਵੀ ਕੋਈ ਖੁਸ਼ਾਮਦ ਦੇ ਬਚਨ ਜਾਂ ਅਸੀਂ ਸਿੱਖਾਂ ਦੇ ਘਰ ਜਾਂ ਪਏ ਤਾਂ ਨਹੀਂ, ਗੁਰੂ ਸਾਹਿਬ ਦੇ ਬਚਨ ਨੇ ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ, ਕਹਿੰਦੇ ਸਭ ਤੋਂ ਵੱਡੇ ਨੇ, ਸਭ ਤੋਂ ਪੂਜਨੀਕ ਨੇ, ਸਤਿਕਾਰਯੋਗ ਨੇ, ਵੱਡੇ ਵੱਡੇ ਜਿਹੜੇ ਆਪਣੇ ਆਪ 'ਚ ਕਲਾਵਾਨ ਸਨ, ਗੋਰਖ ਵਰਗੇ ਸਿੱਧ ਜੋਗੀ ਤੇ ਫਿਰ ਇਸੇ ਤਰ੍ਹਾਂ ਵਲੀ ਕੰਧਾਰੀ ਵਰਗੇ ਸਭ ਨਿਉਏ ਨੇ ਮਹਾਰਾਜ ਜੀ ਦੇ ਚਰਨਾਂ ਤੇ, ਸਭ ਨੇ ਝੁੱਕ ਕੇ ਨਮਸਕਾਰਾਂ ਕੀਤੀਆਂ। ਇਸ ਕਰਕੇ ਆਖਿਆ ਮਹਾਰਾਜ ਆਪ ਜੀ ਸਭ ਤੋਂ ਵੱਡੇ ਹੋ ਜੀ। ਗੁਰ ਘਰ ਕੋ ਮੁਝ ਦਾਸ ਨਿਹਾਰ, ਮਹਾਰਾਜ ਗੁਰੂ ਘਰ ਦਾ ਮੈਨੂੰ ਦਾਸ ਹੀ ਸਮਝੋ, ਸੇਵਕ ਹੀ ਸਮਝੋ ਜੀ। ਬ੍ਰਿੰਦ ਗ੍ਰਾਮ ਲਿਹੋ ਜਹਾਂ ਬਤਾਵੋ, ਮਹਾਰਾਜ ਮੈਂ ਬਹੁਤ ਸਾਰੇ ਪਿੰਡ ਦੇ ਕੇ ਜਾਣਾ ਚਾਹੁੰਦਾ ਗੁਰੂ ਘਰ ਨੂੰ, ਮੈਂ ਇਹ ਭੇਟਾ ਦੇਣੀ ਚਾਹੁੰਦਾ ਜਿੱਥੇ ਤੁਸੀਂ ਆਖੋ, ਪੂਰੇ ਦੇਸ਼ ਵਿੱਚ ਜਿੱਥੇ ਤੁਸੀਂ ਆਖੋ ਉੱਥੇ ਪੂਰੇ ਦਾ ਪੂਰਾ ਪਰਗਣਾ ਮੈਂ ਦੇ ਦਿਆਂਗਾ। ਨਾਮ ਤਹਾਂ ਕੋ ਪਟਾ ਲਿਖਾਵੋ, ਮਹਾਰਾਜ ਮੈਨੂੰ ਨਾਮ ਦੱਸੋ ਤੁਸੀਂ ਕਿਸ ਨਾਮ ਤੇ ਮੈਂ ਪਟਾ ਲਿਖਦਿਆਂ ਸਾਰੇ ਪਿੰਡਾਂ ਦਾ। ਮੁਝ ਲਗ ਕਾਜ ਪਰਹੇ ਜੇ ਆਈ, ਤੇ ਮਹਾਰਾਜ ਮੇਰੇ ਤੱਕ ਕੋਈ ਵੀ ਕੰਮ ਪੈ ਜਾਵੇ ਆਪ ਜੀ ਦੇ ਕਿਸੇ ਸਿੱਖ ਨੂੰ। ਮਨ ਜਪਠੋਂ ਸੁਧ ਦਿਹੋ ਜਨਾਈ, ਮਹਾਰਾਜ ਕੋਈ ਵੀ ਸੇਵਕ ਤੁਸੀਂ ਭੇਜ ਦਿਓ, ਮਾੜੀ ਜੀ ਮੈਨੂੰ ਖਬਰ ਦੇ ਦੇਣੀ ਭਈ ਆਹ ਗੁਰੂ ਘਰ ਦਾ ਕੰਮ ਹੈ। ਸੁਣ ਕੇ ਸ਼੍ਰੀ ਗੁਰ ਅਮਰ ਬਖਾਨਾ, ਕਹਿੰਦੇ ਉਹਦੀਆਂ ਪ੍ਰੇਮ ਵਿੱਚ ਭਿਜੀਆਂ ਹੋਈਆਂ ਬੇਨਤੀਆਂ ਸੁਣ ਕੇ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਪਵਿੱਤਰ ਮੁੱਖ ਤੋਂ ਏਦਾਂ ਕਹਿਣ ਲੱਗੇ। ਭਰੀ ਉਪਾਇਨ ਜੋ ਤੁਮ ਨਾਨਾ, ਮਹਾਰਾਜ ਕਹਿਣ ਲੱਗੇ ਪਿਆ ਜਿਹੜੀਆਂ ਇੰਨੀ ਕੀਮਤੀਆਂ ਪਿਟਾਵਾਂ ਲੈ ਕੇ ਆਇਆ ਅਕਬਰ ਤੂੰ ਸਾਰੀਆਂ, ਗ੍ਰਾਮ ਆਦਿ ਇਹ ਤੁਮਕੋ ਬਣੇ, ਤੇ ਜਿਹੜੇ ਤੂੰ ਗ੍ਰਾਮ ਆਦਿਕ ਕਹਿੰਦਾ ਵੀ ਪਿੰਡ ਦੇਣੇ ਆ, ਮੈਂ ਪਰਗਣਾ ਦੇਣਾ, ਮੈਂ ਬਹੁਤ ਸਾਰੇ ਪਿੰਡ ਨਾਂ ਲਵਾਉਣੇ ਗੁਰੂ ਘਰ ਦੇ, ਇਹ ਜਿਹੀਆਂ ਚੀਜ਼ਾਂ ਆ ਹੀਰੇ ਜਵਾਹਰਾਤ ਮੋਤੀ, ਇਹ ਪਿੰਡਾਂ ਦੀਆਂ ਜਗੀਰਾਂ, ਇਹ ਤੁਹਾਡੇ ਵਰਗੇ ਬੰਦਿਆਂ ਨੂੰ ਬਾਦਸ਼ਾਹਾਂ ਨੂੰ ਸੋਭਦੀਆਂ ਹਨ। ਐ ਸਭ ਹਰਖ ਸ਼ੋਗ ਕੋ ਸਨ, ਮਹਾਰਾਜ ਕਹਿਣ ਲੱਗੇ ਇਹਨਾਂ ਦੇ ਵਿੱਚ ਖੁਸ਼ੀ ਗਮੀ ਹੁੰਦੀ ਹੈ, ਪਦਾਰਥ ਆਉਂਦੇ ਨੇ ਬੰਦਾ ਖੁਸ਼ ਹੁੰਦਾ, ਚਲੇ ਜਾਂਦੇ ਨੇ ਨਾਰਾਜ਼ ਹੁੰਦਾ, ਤੇ ਅਸੀਂ ਇਸ ਖੁਸ਼ੀ ਗਮੀ ਤੋਂ ਉੱਪਰ ਹਾਂ, ਸਾਨੂੰ ਇਹ ਤੇਰੀਆਂ ਕੀਮਤੀ ਪਟਾਵਾਂ, ਇਹ ਹੀਰੇ ਜਵਾਹਰਾਤ, ਇਹ ਪਿੰਡ, ਇਹ ਜਗੀਰਾਂ ਬਿਲਕੁਲ ਨਹੀਂ ਚਾਹੀਦੀਆਂ। ਮਹਾਰਾਜ ਜੀ ਨੇ ਨਾ ਕਰ ਦਿੱਤੀ ਜੀ। ਹਮ ਸਾਧੂ ਬ੍ਰਿਤ ਕਰਨ ਸਮਾਨ, ਮਹਾਰਾਜ ਕਹਿਣ ਲੱਗੇ ਸਾਡੀ ਸਾਧੂ ਬਿਰਤੀ ਹੈ, ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਘਰ ਹੈ, ਇੱਥੇ ਕਿਸੇ ਚੀਜ਼ ਦੀ ਕਮੀ ਨਹੀਂ, ਪਰ ਅਸੀਂ ਤੇਰੇ ਕੋਲੋਂ ਕੁਝ ਨਹੀਂ ਲੈਣਾ ਹੈ। ਕੌਣ ਸੰਭਾਲੇ ਕਾਜ ਮਹਾਨ, ਮਹਾਰਾਜ ਨੇ ਆਖਿਆ ਇਹ ਪਿੰਡਾਂ ਦੀਆਂ ਜਗੀਰਾਂ ਕੌਣ ਸੰਭਾਲਦਾ ਫਿਰੇਗਾ, ਇਹੋ ਜਿਹੇ ਕੰਮ ਅਸੀਂ ਨਹੀਂ ਕਰਦੇ। ਜੇ ਤੋ ਆਹਾਰ ਇੱਕ ਦਿਨ ਹੋਏ, ਮਹਾਰਾਜ ਕਹਿੰਦੇ ਇੱਕ ਦਿਨ ਵਿੱਚ ਜਿੰਨਾ ਲੰਗਰ ਸਾਡੀਆਂ ਸੰਗਤਾਂ ਵਾਸਤੇ ਚਾਹੀਦਾ ਹੈ, ਧਰੇ ਆਣ ਪੂਜਾ ਜੇ ਕੋਏ, ਬਸ ਓਨੀ ਭੇਟਾ ਸਿੱਖ ਆਣ ਕੇ ਸਾਡੇ ਅੱਗੇ ਰੱਖ ਦਿੰਦੇ ਨੇ, ਤੇ ਓਨੀ ਹੀ ਅਸੀਂ ਪ੍ਰਵਾਨ ਕਰਦੇ ਹਾਂ ਜਿੰਨੀ ਮਾਇਆ ਨਾਲ ਇੱਕ ਦਿਨ ਦਾ ਲੰਗਰ ਪੱਕ ਜਾਵੇ ਸਾਰੀਆਂ ਸੰਗਤਾਂ ਦਾ। ਤੇ ਤੋ ਲੈ ਤਨਾ ਵਾਧੋ ਲੈ, ਮਹਾਰਾਜ ਕਹਿੰਦੇ ਓਨਾ ਹੀ ਲੈਂਦੇ ਅਸੀਂ ਭਾਈ, ਅਸੀਂ ਵੱਧ ਨਹੀਂ ਕਦੇ ਲਿਆ, ਦੂਸਰੇ ਦਿਨ ਦੇ ਲੰਗਰ ਵਾਸਤੇ ਵੀ ਅਸੀਂ ਕਦੀ ਮਾਇਆ ਨਹੀਂ ਲਈ, ਤੇ ਆ ਤੇਰੀ ਇੰਨੀ ਭੇਟਾ ਹੀਰੇ ਆ ਜਵਾਹਰਾਤ ਆ ਮੋਤੀ ਆ ਪਸ਼ਮੀਨੇ ਦੇ ਬਸਤਰ ਆ ਪਿੰਡਾਂ ਦੀਆਂ ਜਗੀਰਾਂ ਜਿਹੜੀਆਂ ਤੂੰ ਕਹਿੰਦਾ ਇਹ ਸਾਨੂੰ ਨਹੀਂ ਚਾਹੀਦੀਆਂ ਹਨ। ਸੰਗਤ ਭੋਜਨ ਸਰਬ ਅਚੇਹੇ, ਮਹਾਰਾਜ ਕਹਿੰਦੇ ਸੰਗਤ ਭੋਜਨ ਛਕਦੀ ਹੈ, ਔਰ ਸੰਗਤ ਦੇ ਭੋਜਨ ਜੋਗਾ ਰੋਜ਼
सिखां वालों आ जाती है माया, बस असि एक दिन की ओनी की प्रवान करते हैं। सुन पुन शाह अपर नर सारे, जदों महाराज साहब जी ने इदा आख्या, बादशाह ने भी सुनिया, ते जिहड़े उहदे नाल आए सन, जिहड़ा सियाणा गुरमुख इत्थों हो के गया सी, ओह इदा बोलिया जी, हाथ बंद कर बिना उचारे, ते हाथ बन के उहने फिर बेनती की। जदों महाराज जी ने ना कर दिती, अकबर ने भी सुनिया, चुप कर गया, ओह थोड़ा जिहा उदास भी हो गया। फिर जिहड़े उहदे नाल गुरमुख आए सी, उन्हां विच उस बंदे ने एक ने बेनती कीती जी, तुमको नहि परवाह किसु की, वो कहण लगा महाराज सानू पता, तुहानू कोई परवाह नहीं, तुहानू की इहनां चीज़ां दी परवाह है, तुहानू की कमी है, सानू तां पता इस गल दा, पुरह कामना मत दास जिसु की, पर महाराज जिहड़ा दास कामना नाल भावना नाल लै के आया, उहदी ते मनो कामना पूरी करो ना, उहदे मन दी इच्छा भी तुहानू इह भेटा देनी है, तुहानू कोई परवाह नहीं, सानू पता तुहानू कमी भी कोई नहीं, ठीक है तुसी एक दिन की माया प्रवान करते, पर जिहड़ा दास प्रेम ना लैके आया सच्चे पातशाह, आप जी का बिरद है भी दास की यह मनोकामना पूरी करो। सब जग जाचक तुम एक दात, महाराज सारा जगत तुहाडे दर दा मंगता है, ते तुसी दाते हो, इस गल दा सानू पता है, करे बाक होए सो बखियात, महाराज जो भी वचन तुसी कर दो ये प्रगट है, उस वेले पूरा हो जाता, फिर जे तुहाडी रसना ते परमात्मा प्रतख वरत रहा तुहानू की कमी है, पर फिर भी महाराज जिहड़ा भावना नाल लैके आवे उहदा ते मान रखना हुंदा ना, तुसीं पौ योग्यता ऐसी है, आख्या महाराज फिर भी समर्थ गुरु नूं इदां चाहीदा है, अंगीकार करो सब कहें, महाराज अंगीकार करना चाहीदा, गुरु साहब जी तुसीं समर्थ जे, पर जे तुहाडे दर ते आई हुई भेटा तुसीं लओगे ना, ते जिहड़ा लैके आया उहदा जिहड़ा मन है उह रंज होवेगा। जानते होए शाह सन्मान, महाराज उहने बादशाह लैके आया, ते इहदा सन्मान तां ही रहेगा ना जे आप जी भेटा प्रवान कर लोगे, तां हर शरदा हर खाए महान, इहने शरदा दे नाल सारा कुछ लियांदा है, बड़ा खुश हो के तुहाडे दर्शन करन वास्ते आया, इस करके साडी बेनती है तुहानू कुछ नहीं चाहिदा, तुहानू कोई परवाह नहीं, पर इहदी शरदा दी पूर्ति वास्ते तुसीं लै लो ये सारा कुछ, जो ना लेहो होए मन भंग, महाराज जे तुसीं ना लोगे ये सारियां इहदियां पटावां इन्ने प्रेम नाल लैके, इहदा मन भंग हो जाएगा, सब रिद की जानो सब संग, महाराज तुसीं ते सारयां दे हिरदे दी जाणदे आ, तुहाडे कोलों तो कुछ छुपया नहीं, तुहानू पता किहड़ा किस भावना नाल आया, इस करके आप जी इहदी भावना पूरी करो। सत संगत बरत है जो आवे, महाराज तुहानू तो नहीं कुछ भी चाहीदा, पर चलो जो कि जे लैके आया इह बादशाह संगत विच वरतेगा, इन्नी संगत इत्थे शक्ति छकाउंदी है, तुमरो इह उपकार रहावे, महाराज इह तुहाडा बहुत वड्डा परउपकार होवेगा, आप जी कृपा करके लै लो जी, प्रवान कर लो सारा, आप करो फुरमावण तहां, महाराज आप जी पवित्र मुख तों एक वारी फरमान कर दिओ, लेन ग्राम को उचित है जहां, महाराज जिथे भी तुसी कहिंदे जी उत्थे सारे पिंड जगीर इह देनी चाहुंदा है लंगर दी भेटा, एक वारी पवित्र मुख तों दस दिओ भी किहड़ा परगणा इह लिख देवे, आ सारी भेटा भी तुसी जरूर प्रवान कर लो जी, दर्शन परसे इह फल होए, महाराज घट्टो घट तुहाडे दर्शनां दा इह फल तां मिले, मन तां खुश होवे, इन्नी भावना नाल इह लैके आया है, पाए आनंद जाए सब कोए, महाराज मैं तां इत्थे रहि के देख लिया तुहाडे दर ते कोई आउंदा अमीर गरीब उह इत्थों खुशी ते आनंद ही लैके जांदा, ते फिर हुण इहदा मन कानू भंग करना, इह बड़ी खुशी नाल आया, बड़ी श्रद्धा नाल इहदी वी भेटा प्रवान करो, प्रसन्न होवे इह वी, रा बरसों मिल कर खा शाहू, महाराज आप जी नूं मिलन वास्ते इह बादशाह बहुत श्रद्धा ना आया है, हरख सबन कह हुए मन माहू, महाराज सारयां दे मन दी भावना तुसी जरूर पूरी करो, बहुतो बोलन आप अगारी, ते महाराज बहुता बोलना आप जी दी अगे सुविधा नहीं, इस करके इन्नी की साडी बेनती नूं तुसी प्रवान कर लो, समझ लो भई इह तुहानू कमी नहीं किसे चीज़ दी, पर इहदी भावना भी तुसी इह भेटा जरूर, क्योंकि बादशाह दर्शन करन वास्ते आया, ते इन्नी की भेटा ते उहदा फर्जी बणदा रखणी, आप जी लै लो चुप करके, नहने की इह रीत विचारी, महाराज असीं इह विचार ਰਿਹਾ ਵੀ ਆਪ ਜੀ ਦੇ ਅੱਗੇ ਬਹੁਤਾ ਬੋਲਣਾ ਚੰਗਾ ਨਹੀਂ, ਆਪ ਜੀ ਸਾਡੀ ਇੰਨੀ ਕੀ ਬੇਨਤੀ ਪ੍ਰਵਾਨ ਕਰੋ, ਇਹ ਸੁਣ ਕੇ ਸਭਨ ਕੀ ਬਾਣੀ, ਕਹਿੰਦੇ ਸਾਰਿਆਂ ਦੀ ਬੇਨਤੀ ਜਦੋਂ ਇੱਦਾਂ ਸੁਣੀ, ਉਹਨੇ ਵੀ ਆਖਿਆ ਜਿਹੜਾ ਗੋਇੰਦਵਾਲੋਂ ਰਹਿ ਕੇ ਗਿਆ ਸੀ, ਦੂਜਿਆਂ ਨੇ ਵੀ ਬੇਨਤੀ ਕਰ ਦਿੱਤੀ, ਅਕਬਰ ਵੀ ਹੱਥ ਜੋੜ ਕੇ ਦੇਖੀ ਜਾਂਦਾ ਮਹਾਰਾਜ ਕਰ ਲਓ ਪ੍ਰਵਾਨ, ਤੇ ਸਤਿਗੁਰੂ ਜੀ ਨੇ ਇੱਦਾਂ ਵਿਚਾਰ ਕੀਤੀ, ਸ੍ਰੀ ਗੁਰ ਬਾਤ ਭਵਿੱਖਤ ਜਾਣੀ, ਮਹਾਰਾਜ ਜੀ ਨੇ ਆਉਣ ਵਾਲੇ ਸਮੇਂ ਨੂੰ ਫਿਰ ਮਨ ਚ ਵਿਚਾਰਿਆ ਜੀ, ਤੀਰਥ ਉੱਤਮ ਉਦੈ ਸੋ ਕਰਨਾ, ਮਹਾਰਾਜ ਨੇ ਵਿਚਾਰਿਆ ਵੀ ਬਹੁਤ ਵੱਡਾ ਤੀਰਥ ਅਸੀਂ ਰਚਣਾ ਹੈ, ਜੇ ਇਸ਼ਨਾਨ ਕਲ ਕਲ ਮਲ ਹਰਨਾ, ਜਿਸ ਤੀਰਥ ਤੇ ਇਸ਼ਨਾਨ ਕਰਨ ਕਰਕੇ ਬਹੁਤ ਲੋਕਾਂ ਦੇ ਪਾਪ ਉਤਰਨਗੇ, ਹੋਣ ਹਾਰ ਸਭ ਕਰੀ ਵਿਚਾਰਨ, ਮਹਾਰਾਜ ਜੀ ਨੇ ਹੋਣ ਹਾਰ ਦੀ ਵਿਚਾਰ ਕੀਤੀ ਵੀ ਆਉਣ ਵਾਲੇ ਸਮੇਂ ਚ ਅਸੀਂ ਤੀਰਥ ਰਚਣਾ, ਕਿਉਂਕਿ ਹੁਣ ਅੰਮ੍ਰਿਤਸਰ ਦੀ ਰਚਨਾ ਦੀ ਕਥਾ ਸ਼ੁਰੂ ਹੋਈ ਹੈ,
ये महाराज जी ने वेखा भी असीं एडा वड्डा तीर्थ रचना उहदे उत्ते खर्च भी बहुत ज्यादा होना, ये ज्यादा बार कहिंदे आ ते चलो फिर इन्हां दी भेटा लै लई जावे क्योंकि वह वड्डा तीर्थ रचिया जाना वड्डा कार्ज है। श्री मुख ते किया बाक उचारण, महाराज जी ने फिर सत्संग जी पवित्र मुख तो एदां वचन कीता है, जथा पावनी तथा करी जाय। महाराज कहण लगे चलो ठीक है भाई, जे तुसीं वार वार कहिंदे आ तां जिद्दां तुहाडे मन दी भावना उदां ही कर लैंदे हां। सत संगत को मान रखी जाय, महाराज जी ने आख्या संगत दा मान रखना साडा फर्ज है ते तुसीं संगत रूप विच आए जे संगत रूप विच बेनती करदे आ। असीं अज तक तां एक दिन दे लंगर तों वध कुछ नहीं कदी किसे तों लिया, पर हुण तुसीं बहुती वार कहिंदे आ ते ठीक है तुहाडीआं भेटा लै लैंदे हां। सिमरहि हर हर सुख सो बस हैं, महाराज कहिंदे असीं हरी दा सिमरन करदे आ सुख नाल वस रहे हैं, सानूं किसे पदार्थ दी लोड़ नहीं, कोई चाहना नहीं, कोई कमी नहीं है। भोजन अचहि प्रेम प्रभ रस हैं, पर महाराज कहण लगे ठीक है असीं तुहाडा तां सारा कुछ प्रवान करांगे, पहला जाके पंगत विच बैठ के इनू नाल लै जाओ, बादशाह भी जावे ते प्रेम नाल जाके पहला पंगत विच बैठ के लंगर छके। सुनत शाह अमरावण सहित, कहिंदे सुन के खुशी हो गया अकबर बादशाह ने, सारे मंत्रियां संतरियां ने कहा चलो उठो भाई छेती पहला जाके लंगर छक के आइए, महाराज जी ने हां कर दिती है। हर क्यों पुन श्रद्धा तर महत, कहिंदे बहुत ही श्रद्धा रख के बहुत खुश होया अकबर जी। पटा परगणे को लिख दीन, फिर प्रसादा पानी छक के आण के ਉਹ ਪ੍ਰਸ਼ਾਦਾ ਛਕ ਕੇ ਹੋਰ ਵੀ ਖੁਸ਼ ਹੋਇਆ, ਕਹਿੰਦਾ ਵੀ ਕਮਾਲ ਦੀ ਗੱਲ ਹੈ ਇੱਥੇ ਸਾਰੇ ਇੱਕੋ ਪੰਕਤ ਚ ਬੈਠ ਕੇ ਛਕੀ ਜਾਂਦੇ ਆ, ਕੋਈ ਅਮੀਰ ਗਰੀਬ ਦਾ ਫਰਕ ਨਹੀਂ ਹੈਗਾ। ਬਹੁਤ ਖੁਸ਼ ਹੋਇਆ ਤੇ ਫਿਰ ਉਹਨੇ ਆਣ ਕੇ ਮਹਾਰਾਜ ਜੀ ਦੇ ਚਰਨਾਂ ਚ ਬੈਠ ਕੇ ਪੂਰੇ ਪਰਗਣੇ ਦਾ ਪਟਾ ਲਿਖ ਕੇ ਦਿੱਤਾ ਲੰਗਰ ਦੇ ਨਾਂ। ਰਹੇ ਗ੍ਰਾਮ ਸਭ ਗੁਰੂ ਅਧੀਨ, ਲਿਖ ਦਿੱਤਾ ਵੀ ਮਹਾਰਾਜ ਇਹ ਪਿੰਡ ਅੱਜ ਤੋਂ ਤੁਹਾਡੇ ਹੋਏ, ਇਹਨਾਂ ਦਾ ਮਾਮਲਾ ਇਹਨਾਂ ਦੀ ਜਗੀਰਦਾਰੀ ਸਾਰੀ ਆਪ ਜੀ ਦੀ ਹੈ। ਆਦਿ ਚਬਾਲ ਬੀੜ ਜਹ ਕਰਿਓ, ਜਿਹੜੇ ਨਗਰ ਸੀ ਉਹ ਸਾਰਾ ਪਰਗਣਾ ਚਬਾਲ ਦਾ, ਆਦਿ ਚਬਾਲ ਬੀੜ ਜਿੱਥੇ ਬੀੜ ਬਾਬਾ ਬੁੱਢਾ ਸਾਹਿਬ ਹੈ ਚਬਾਲ ਦੇ ਕੋਲੇ, ਉਹ ਸਾਰੇ ਵੈਸੇ ਕਹਿੰਦੇ ਨੇ ਵੀ ਉਹ 84 ਸੀ ਗਿਣਤੀ ਉਹਨਾਂ ਪਿੰਡਾਂ ਦੀ ਜਿਹੜੇ ਉਹ ਅਕਬਰ ਫਿਰ ਪਟਾ ਲਿਖ ਕੇ ਦੇ ਗਿਆ। ਮਹਾਰਾਜ ਇਹ ਸਾਰੀ ਜਗੀਰ ਆਪ ਜੀ ਦੀ ਹੈ। ਬਹੁਤੇ ਗ੍ਰਾਮ ਅਰਪ ਮੁਦ ਭਰਿਓ, ਬਹੁਤ ਸਾਰੇ ਪਿੰਡ ਮਹਾਰਾਜ ਜੀ ਨੂੰ ਅਰਪਣ ਭੇਟਾ ਕਰਕੇ ਪਟਾ ਲਿਖ ਕੇ ਤੇ ਬਹੁਤ ਪ੍ਰਸੰਨ ਹੋਇਆ ਅਕਬਰ ਕੇ ਗੁਰੂ ਸਾਹਿਬ ਜੀ ਨੇ ਪ੍ਰਵਾਨ ਕਰ ਲਿਆ ਹੈ। ਆਪਣੋ ਜਨਮ ਸਕਾਰਥ ਜਾਨ, ਉਹਨੇ ਜਾਣ ਲਿਆ ਮੇਰਾ ਜਨਮ ਸਫਲਾ ਹੋ ਗਿਆ, ਮੇਰੇ ਦਰਸ਼ਨ ਕੀਤੇ ਸਫਲੇ ਹੋ ਗਏ, ਧੰਨ ਹੋ ਗਿਆ ਮੈਂ। ਗੁਰ ਘਰ ਕੀ ਪੀ ਸੇਵ ਮਹਾਨ, ਕਿਉਂ? ਕਿਉਂਕਿ ਉਹਨੇ ਆਖਿਆ ਮੈਂ ਗੁਰੂ ਘਰ ਦੀ ਵੱਡੀ ਸੇਵਾ ਕਰ ਸਕਿਆ। ਮਹਾਰਾਜ ਜੀ ਜੇ ਨਾ ਪ੍ਰਵਾਨ ਕਰਦੇ ਫਿਰ ਕੀ ਕਰਨਾ ਸੀ, ਪਰ ਮਹਾਰਾਜ ਨੇ ਮੰਨ ਲਿਆ, ਜਿਹਨਾਂ ਨੇ ਕਦੀ ਦੂਸਰੇ ਦਿਨ ਦੀ ਮਾਇਆ ਨਹੀਂ ਲਈ, ਇੱਕ ਦਿਨ ਦੇ ਲੰਗਰ ਤੋਂ ਬਾਅਦ ਉਹਨਾਂ ਨੇ ਮੇਰੀ ਬੇਨਤੀ ਮੰਨ ਕੇ ਮੇਰੀ ਭੇਟਾ ਪ੍ਰਵਾਨ ਕਰ ਲਈ, ਇਸ ਕਰਕੇ ਅਕਬਰ ਨੇ ਆਖਿਆ ਮੇਰਾ ਤਾਂ ਜਨਮ ਹੀ ਸਫਲਾ ਹੋ ਗਿਆ ਹੈ। ਆਪਣੇ ਪਰ ਕਰਣਾ ਗੁਰ ਜਾਨੀ, ਉਹਨੇ ਜਾਣਿਆ ਵੀ ਮੇਰੇ ਉੱਤੇ ਬਹੁਤ ਕਿਰਪਾ ਕੀਤੀ, ਆਪਣੇ ਕਰ ਪਰ ਕਰਣਾ ਕਰ ਜਾਨੀ, ਉਹਨੇ ਕਰਣਾ ਕਿਰਪਾ ਨੂੰ ਕਹਿੰਦੇ ਨੇ, ਸਮਝ ਲਿਆ ਵੀ ਮਹਾਰਾਜ ਨੇ ਮੇਰੇ ਤੇ ਕਿਰਪਾ ਕੀਤੀ ਹੈ। ਭਲੋ ਹੋਏ ਮੇਰੋ ਚਿੱਤ ਠਾਨੀ, ਉਹਨੇ ਜਾਣ ਲਿਆ ਵੀ ਹੁਣ ਮੇਰਾ ਭਲਾ ਜ਼ਰੂਰ ਹੋ ਜਾਏਗਾ, ਗੁਰੂ ਸਾਹਿਬ ਜੀ ਨੇ ਮੇਰਾ ਭਲਾ ਕਰ ਦਿੱਤਾ ਹੈ। ਜਿਮ ਉਰ ਚਾਹਿਓ ਮਾਨ ਸੋ ਲੀਨ, ਕਹਿੰਦੇ ਨੇ ਜੋ ਮਹਾਰਾਜ ਜੀ ਨੂੰ ਬੇਨਤੀ ਕੀਤੀ ਉਹ ਮੰਨ ਲਈ ਸੱਚੇ ਪਾਤਸ਼ਾਹ ਜੀ ਨੇ, ਇਸ ਕਰਕੇ ਅਕਬਰ ਬਹੁਤ ਖੁਸ਼ ਹੋਇਆ। ਸਫਲ ਕਰਿਓ ਨਿਜ ਦਰਸ਼ਨ ਦੀਨ, ਕਹਿਣ ਲੱਗਾ ਮੇਰਾ ਦਰਸ਼ਨ ਕਰਨਾ ਸਫਲਾ ਹੀ ਕਰ ਦਿੱਤਾ ਗੁਰੂ ਅਮਰਦਾਸ ਮਹਾਰਾਜ ਜੀ ਨੇ। ਗੁਰ ਕੀ ਖੁਸ਼ੀ ਲੀਨ ਇਸ ਰੀਤ, ਇਸ ਤਰੀਕੇ ਨਾਲ ਅਕਬਰ ਪਾਤਸ਼ਾਹ ਨੇ ਗੁਰੂ ਅਮਰਦਾਸ ਮਹਾਰਾਜ ਜੀ ਦੀ ਬਹੁਤ ਖੁਸ਼ੀ ਲਈ ਜੀ। ਸ਼ਰਧਾ ਅਧਿਕ ਵਧਾਏ ਵਿਚੀਤ, ਬਹੁਤ ਜ਼ਿਆਦਾ ਸ਼ਰਧਾ ਵਧੀ ਉਸਦੇ ਮਨ ਵਿੱਚ, ਉਸਦੇ ਚਿੱਤ ਵਿੱਚ ਬਹੁਤ ਪ੍ਰੇਮ ਵਧਿਆ ਹੈ। ਪੁਨ ਕਰ ਬਿਨੈ ਹੱਥ ਕੋ ਬੰਦ, ਕਹਿੰਦੇ ਫਿਰ ਉਹਨੇ ਹੱਥ ਦੋਵੇਂ ਜੋੜ ਕੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਅੱਗੇ ਇੱਦਾਂ ਬੇਨਤੀ ਕੀਤੀ, ਕਰੇ ਬੰਦਨਾ ਪਦ ਅਰਬਿੰਦ, ਸੱਚੇ ਪਾਤਸ਼ਾਹ ਜੀ ਦੇ ਦੋਨਾਂ ਚਰਨਾਂ ਤੇ ਹੱਥ ਲਾ ਕੇ ਵੰਦਨਾ ਕੀਤੀ ਬਾਦਸ਼ਾਹ ਨੇ। ਆਏ ਸਪਾਏ ਗੁਰੂ ਮੁਖ ਕੇਰੀ, ਕਹਿੰਦੇ ਨੇ ਫਿਰ ਧੰਨ ਗੁਰੂ ਅਮਰਦਾਸ ਸਾਹਿਬ ਜੀ ਤੋਂ ਆਗਿਆ ਮੰਗੀ, ਮਹਾਰਾਜ ਸੱਚੇ ਪਾਤਸ਼ਾਹ ਠੀਕ ਹੈ ਮੈਨੂੰ ਹੁਣ ਜਾਣ ਦੀ ਆਗਿਆ ਦਿਓ ਜੀ। ਉੱਠਿਓ ਸ਼ਾਹ ਕਰ ਖੁਸ਼ੀ ਕਨੇਰੀ, ਬਹੁਤ ਖੁਸ਼ ਹੋ ਕੇ ਬਾਦਸ਼ਾਹ ਮਹਾਰਾਜ ਜੀ ਤੋਂ ਆਗਿਆ ਲੈ ਕੇ ਤੇ ਮੱਥਾ ਟੇਕ ਕੇ ਸੱਚੇ ਪਾਤਸ਼ਾਹ ਜੀ ਨੂੰ ਉੱਠ ਪਿਆ। ਲੈ ਕਰ ਗੁਰ ਘਰ ਕੋ ਸਿਰੋਪਾ, ਕਹਿੰਦੇ ਫਿਰ ਜਦੋਂ ਜਾਣ ਲੱਗਾ ਤੇ ਮਹਾਰਾਜ ਜੀ ਨੇ ਉਹਨੂੰ ਸਿਰਾਪਾ ਉਹ ਦਿੱਤਾ ਜਿਹੜੇ ਗੁਰੂ ਘਰ ਦੀ ਬਖਸ਼ਿਸ਼ ਹੁੰਦੀ ਹੈ। ਕਰਿਓ ਸੀਸ ਪਰ ਆਨੰਦ ਉਪਾ, ਇੰਨਾ ਸ਼ਰਧਾਵਾਨ ਸੀ ਕਹਿੰਦੇ ਬਾਦਸ਼ਾਹ ਨੇ ਸਿਰੋਪਾ ਲੈ ਕੇ ਆਪਣੇ ਸਿਰ ਤੇ ਰੱਖ ਲਿਆ, ਮੱਥੇ ਤੇ ਲਾਇਆ, ਅੱਖਾਂ ਤੇ ਲਾਇਆ, ਬਹੁਤ ਖੁਸ਼ ਹੋਇਆ। ਉਹਨੇ ਕਿਹਾ ਮਹਾਰਾਜ ਆ ਤੁਹਾਡੀ ਕਿਰਪਾ ਹੈ ਸਿਰੋਪੇ ਦੇ ਰੂਪ ਵਿੱਚ। ਨਿਕਸ਼ਪੁਰ ਤੇ ਆਇਓ ਡੇਰੇ, ਕਹਿੰਦੇ ਫਿਰ ਮਹਾਰਾਜ ਜੀ ਨੂੰ ਮੱਥਾ ਟੇਕ ਕੇ ਗੋਇੰਦਵਾਲ ਚੋਂ ਨਿਕਲ ਆਇਆ ਤੇ ਆਪਣੇ ਡੇਰੇ ਆ ਗਿਆ ਜਿੱਥੇ ਤੰਬੂ ਲਗਾਏ ਹੋਏ ਸਨ। ਲੋਕਨ ਸੋ ਗੁਣ ਪਣਤ ਵਡੇਰੇ, ਕਹਿੰਦੇ ਤੁਰਿਆ ਆਉਂਦਾ ਜਿਹੜੇ ਉਹਦੇ ਨਾਲ ਦੇ ਲੋਕ ਸਨ ਨਾ ਉਹਨਾਂ ਦੇ ਕੋਲ ਹੁਣ ਮਹਾਰਾਜ ਜੀ ਦੀਆਂ ਸਿਫਤਾਂ ਕਰਦਾ ਆਉਂਦਾ ਅਕਬਰ। ਪੂਰਨ ਪੁਰਖ ਬਾਕ ਜਨ ਪੂਰਨ, ਕਹਿੰਦਾ ਵੀ ਦਰਸ਼ਨ ਕੀਤੇ ਅੱਜ ਦੇਖ ਲਓ ਅੱਖਾਂ ਨਾਲ ਦੇਖ ਲਿਆ, ਪੂਰਨ ਪੁਰਖ ਨੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਜਿਹਨਾਂ ਦੇ ਬਚਨ ਪੂਰੇ ਹੁੰਦੇ ਹਨ। ਦਰਸ਼ੇ ਲਹੇ ਕਾਮਨਾ ਤੂਰਨ, ਜਿਹਨਾਂ ਦੇ ਦਰਸ਼ਨ ਕੀਤਿਆਂ ਕਾਮਨਾਵਾਂ ਪੂਰੀਆਂ ਹੋ ਜਾਂਦੀਆਂ, ਮਨੋਕਾਮਨਾ ਦੀ ਪੂਰਤੀ ਤਾਂ ਹੀ ਦੂਰੋਂ ਦੂਰੋਂ ਸਿੱਖ
ਸਿੱਖ ਆਉਂਦੇ ਮੈਨੂੰ ਪਤਾ ਲੱਗ ਗਿਆ ਮਹਾਰਾਜ ਜੀ ਨੂੰ ਆਣ ਕੇ ਦਰਸ਼ਨ ਕਰਕੇ ਭਾਵਨਾ ਨਾਲ ਤੇ ਸਾਰੀ ਇੱਛਾ ਪੂਰੀ ਹੋ ਜਾਂਦੀ ਹੈ। ਬੈਸ ਬਿਸ ਅਲਮਾ ਬਿਰਧ ਹੋਏ, ਬਹੁਤ ਬਿਰਧ ਸਰੀਰ ਹੈ ਸੱਚੇ ਪਾਤਸ਼ਾਹ ਜੀ ਦਾ, ਪਰ ਫਿਰ ਵੀ ਬੈਠ ਕੇ ਉਪਦੇਸ਼ ਦਿੰਦੇ ਹਨ, ਦਰਸ਼ਨ ਬਖਸ਼ਦੇ ਹਨ। ਭਲੀ ਭਾਈ ਹਮ ਦਰਸ਼ਨ ਜੋ, ਕਹਿਣ ਲੱਗਾ ਭਲਾ ਹੋਇਆ ਚੰਗਾ ਹੋਇਆ ਮਹਾਰਾਜ ਜੀ ਦੇ ਦਰਸ਼ਨ ਕਰ ਲਏ, ਆਪਾਂ ਦਰਸ਼ਨ ਕਰ ਲਏ ਹਨ। ਬਦਨ ਅਧੀਨ ਸੋ ਦੀਰਘ ਅੱਛ, ਕਹਿੰਦੇ ਮਹਾਰਾਜ ਜੀ ਦਾ ਬਦਨ ਮੁੱਖ ਨੂੰ ਕਹਿੰਦੇ, ਕਹਿੰਦੇ ਇੰਨੇ ਤੇਜ ਪ੍ਰਤਾਪ ਵਾਲਾ ਮੁੱਖ ਹੈ, ਧੰਨ ਗੁਰੂ ਅਮਰਦਾਸ ਸਾਹਿਬ ਜੀ ਦਾ ਇੰਨਾ ਤੇਜ ਪ੍ਰਕਾਸ਼ ਦਾ ਹੈ। ਬੈਠੇ ਸ਼ੁਭ ਗੁਣ ਮਨੋ ਪ੍ਰਕਾਸ਼, ਐਂ ਲੱਗਦਾ ਵੀ ਜਿਵੇਂ ਸ਼ੁਭ ਗੁਣਾਂ ਦਾ ਸਮੁੰਦਰ ਬੈਠਾ ਹੋਵੇ ਤੀਸਰੇ ਪਾਤਸ਼ਾਹ ਜੀ ਦੇ ਰੂਪ ਵਿੱਚ, ਇੰਨਾ ਤੇਜ ਹੈ ਉਹਨਾਂ ਦੇ ਮੱਥੇ ਦਾ, ਇੰਨੀ ਕਿਰਪਾ ਉਹਨਾਂ ਦੇ ਨੇਤਰਾਂ ਵਿੱਚ। ਲੋਭ ਆਦਿ ਜੇ ਮਹਿਦ ਵਿਕਾਰ, ਤੇ ਕਹਿ ਰਿਹਾ ਆਪਣੇ ਬੰਦੇ ਨੂੰ, ਕਹਿੰਦਾ ਵੇਖੋ ਲੋਭ ਇੱਕ ਲੇਸ ਮਾਤਰ ਵੀ ਨੀ ਮਹਾਰਾਜ ਜੀ ਦੇ ਕੋਲੇ, ਮੈਂ ਤਰਲੇ ਲੈ ਰਿਹਾ ਮਹਾਰਾਜ, ਆ ਪਿਟਾਵਾਂ ਲੈ ਲਓ, ਮੈਂ ਪਿੰਡ ਦਾਨ ਕਰਨੇ ਚਾਹੁੰਦਾ, ਭੇਟਾ ਦੇਣੀ ਚਾਹੁੰਦਾ, ਤੇ ਸੱਚੇ ਪਾਤਸ਼ਾਹ ਲੈ ਨੀ ਰਹੇ, ਲੇਸ ਮਾਤਰ ਵੀ ਲੋਭ ਨੀ ਹੈਗਾ। ਲੇਸ ਨਹੀਂ ਨੀਕੇ ਨਿਰਧਾਰ, ਕਹਿੰਦੇ ਲੇਸ ਵੀ ਨਹੀਂ, ਇੱਕ ਲੇਸ ਮਾਤਰ ਵੀ ਲੋਭ ਨੀ ਹੈ ਮਹਾਰਾਜ ਜੀ ਦੇ ਮਨ ਚ। ਨਹੀਂ ਵਿਖੇ ਪਰਸੋਵ, ਨਹੀਂ ਤੇ ਆਈ ਹੋਈ ਭੇਟਾ ਜਿਹੜੀ ਹੱਥ ਜੋੜ ਜੋੜ ਕੇ ਅਗਲਾ ਦੇ ਰਿਹਾ, ਕੌਣ ਨਾ ਕਰਦਾ। ਇਉਂ ਕਹਿ ਕਹਿ ਕੇ ਅਕਬਰ ਆਪਣੇ ਬੰਦਿਆਂ ਕੋਲ ਮਹਾਰਾਜ ਜੀ ਦੇ ਗੁਣ ਗਾ ਰਿਹਾ ਜੀ। ਹਿਮ ਕਹਿ ਰਹਿਣ ਵਿਖੇ ਪਰਸੋਵ, ਇਉਂ ਕਹਿ ਕੇ ਤੇ ਉਹ ਰਾਤ ਉਹਨੇ ਆਪਣੇ ਡੇਰੇ ਵਿੱਚ ਜਿਹੜਾ ਗੋਇੰਦਵਾਲ ਦੇ ਕੋਲ ਕਰਕੇ ਲਾਇਆ ਸੀ ਉੱਥੇ ਬਤੀਤ ਕੀਤੀ ਸੌਂ ਕੇ। ਹੋਰ ਭਏ ਲਾਵਪੁਰ ਮਗ ਜੋਬ, ਅਗਲੇ ਦਿਨ ਦਾ ਸਵੇਰਾ ਹੋਇਆ ਤੇ ਸਮੇਤ ਆਪਣੀ ਫੌਜ ਦੇ ਲਾਹੌਰ ਨੂੰ ਤੁਰ ਪਿਆ। ਹੋ ਸ੍ਰੀ ਅੰਮ੍ਰਿਤਸਰ ਕੇ ਚਹੁ ਪਾਸੇ, ਕਹਿੰਦੇ ਧੰਨ ਗੁਰੂ ਅਮਰ ਸ੍ਰੀ ਗੁਰੂ ਅੰਮ੍ਰਿਤਸਰ ਸ਼ਹਿਰ ਜੀ ਦੇ ਚਾਰ ਚ ਫੇਰੇ ਜੀ। ਸੁਣ ਗ੍ਰਾਮਣ ਕੇ ਲੋਕ ਹੋਲਾਸੇ, ਕਹਿੰਦੇ ਉਹ ਜਿਹੜੇ ਪਿੰਡ ਸੀ ਜਿਹਨਾਂ ਦਾ ਪ੍ਰਗਣਾ ਲਿਖ ਕੇ ਦੇ ਗਿਆ ਸੀ, ਜਿਹੜੇ ਅੱਜ ਕੱਲ ਅੰਮ੍ਰਿਤਸਰ ਦੇ ਚਾਰ ਚ ਫੇਰੇ ਪੈਂਦੇ ਨੇ, ਉਦੋਂ ਹਾਲੇ ਅੰਮ੍ਰਿਤਸਰ ਨਹੀਂ ਸੀ ਵਸਿਆ, ਪਰ ਹੁਣ ਅੰਮ੍ਰਿਤਸਰ ਦਾ ਚਾਰ ਚ ਫੇਰਾ ਬਣਦਾ, ਉਹ ਸਾਰਾ ਪ੍ਰਗਣਾ। ਉਹਨਾਂ ਪਿੰਡਾਂ ਵਾਲੇ ਲੋਕਾਂ ਨੂੰ ਜਦੋਂ ਪਤਾ ਲੱਗਾ ਵੀ ਹੁਣ ਅਸੀਂ ਬਾਦਸ਼ਾਹ ਦੇ ਅਧੀਨ ਨਹੀਂ ਰਹਿ ਗਏ, ਸੱਚੇ ਪਾਤਸ਼ਾਹ ਨੂੰ ਦੇ ਗਏ ਨੇ ਸਾਡੇ ਪਿੰਡ, ਉਹ ਦੇ ਗਿਆ ਸਾਡੇ ਸਾਰੇ ਪਿੰਡ। ਲੇ ਲੇ ਭੇਟਾ ਆਏ ਸਮੁਦਾਇ, ਉਹਨਾਂ ਪਿੰਡਾਂ ਵਾਲੇ ਲੋਕ ਖੁਸ਼ ਹੋ ਕੇ ਭੇਟਾ ਲੈ ਲੈ ਕੇ ਭੱਜੇ ਆਏ ਗੋਇੰਦਵਾਲ ਸਾਹਿਬ ਨੂੰ। ਸਤਿਗੁਰ ਕੇ ਗ੍ਰਹਿ ਹੋਤ ਵਧਾਏ, ਬਹੁਤ ਵਧਾਈਆਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਘਰ ਤੇ ਆਣ ਕੇ। ਉਹਨਾਂ ਆਖਿਆ ਮਹਾਰਾਜ ਚੰਗਾ ਹੋ ਗਿਆ ਭਲਾ ਹੋ ਗਿਆ, ਹੁਣ ਅਸੀਂ ਤੁਹਾਡੇ ਕੋਲ ਆ ਗਏ ਹਾਂ, ਤੁਸੀਂ ਮਾਲਕ ਜੇ ਸਾਡੇ, ਇਸ ਵੇਲੇ ਬਾਦਸ਼ਾਹ ਸਾਡਾ ਮਾਲਕ ਨਹੀਂ ਹੈ। ਸ੍ਰੀ ਗੁਰ ਸਗਰੀ ਸਭਾ ਲਗਾਏ, ਕਹਿੰਦੇ ਗੁਰੂ ਅਮਰਦਾਸ ਸਾਹਿਬ ਜੀ ਨੇ ਉਹਨਾਂ ਸਾਰੇ ਪਿੰਡਾਂ ਵਾਲਿਆਂ ਨੂੰ ਬਿਠਾ ਲਿਆ, ਉਹਨਾਂ ਦੀ ਸਭਾ ਲਾ ਲਈ ਜੀ। ਰਾਮਦਾਸ ਨਿਜ ਪਾਸ ਬੁਲਾਏ, ਉਸ ਵੇਲੇ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਜੀ ਨੂੰ ਆਪਣੇ ਕੋਲ ਬੁਲਾਇਆ ਗੁਰੂ ਅਮਰਦਾਸ ਮਹਾਰਾਜ ਜੀ ਨੇ। ਇਨਕੋ ਸਭ ਹੀ ਭੇਟ ਦਵਾਈ, ਤੇ ਜਿੰਨੀ ਭੇਟਾ ਸੀ ਉਹ ਸਾਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਹਵਾਲੇ ਉਹਨਾਂ ਦੇ ਸਪੁਰਦ ਕਰ ਦਿੱਤੀ। ਉਹ ਪਿੰਡਾਂ ਵਾਲਾ ਪਟਾ ਵੀ ਗੁਰੂ ਰਾਮਦਾਸ ਸਾਹਿਬ ਜੀ ਨੂੰ ਫੜਾ ਦਿੱਤਾ ਤੀਸਰੇ ਪਾਤਸ਼ਾਹ ਜੀ ਨੇ। ਨਰ ਗ੍ਰਾਮਣ ਕੀ ਬਾਹਾਂ ਗਹਾਈ, ਕਹਿੰਦੇ ਨਰ ਗ੍ਰਾਮਣ ਕੀ ਬਾਹਾਂ ਗਹਾਈ, ਉਹਨਾਂ ਸਾਰੇ ਪਿੰਡਾਂ ਵਾਲਿਆਂ ਦੀ ਬਾਂਹ ਚੌਥੇ ਪਾਤਸ਼ਾਹ ਜੀ ਨੂੰ ਫੜਾ ਦਿੱਤੀ। ਤੀਸਰੇ ਪਾਤਸ਼ਾਹ ਜੀ ਨੇ ਇੱਦਾਂ ਆਖਿਆ ਜੀ, ਸੁਣ ਸਭਨ ਕੇ ਬਾਕ ਬਖਾਨਾ, ਸਾਰਿਆਂ ਨੂੰ ਸੁਣਾ ਕੇ ਪਵਿੱਤਰ ਮੁਖ ਤੋਂ ਇੱਦਾਂ ਬਚਨ ਕੀਤਾ ਤੀਸਰੇ ਪਾਤਸ਼ਾਹ ਜੀ ਨੇ। ਮਾਲਕ ਤੁਮਰੋ ਇਹੀ ਮਹਾਨਾ, ਆਖਿਆ ਭਈ ਗੁਰਮੁਖੋ ਮੈਂ ਮਾਲਕ ਨਹੀਂ ਤੁਹਾਡੇ ਪਿੰਡਾਂ ਦਾ, ਆ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਮਾਲਕ ਤੁਹਾਡੇ। ਕਹਿ ਇਸ ਕੀ ਸੰਤਤ ਸ਼ੁਭ ਹੋਏ, ਕਹਿੰਦੇ ਇਹ ਮਾਲਕ ਹੋਣ ਤੇ ਭਾਵੇਂ ਇਹਨਾਂ ਦੀ ਸੰਤਾਨ ਹੋਵੇ, ਅੱਗਿਓਂ ਇਹ ਜਿਹਨੂੰ ਮਰਜ਼ੀ ਦੇ ਦੇਣ, ਅਸੀਂ ਜੋ ਕੁਝ ਵੀ ਹੈ ਇਹ ਇਹਨਾਂ ਨੂੰ ਦੇ ਦਿੱਤਾ ਹੈ। ਕਹਿ ਇਸ ਕੇ ਸਿੱਖ ਤੁਮ ਪਤ ਜੋਏ, ਕਹਿ ਦਾ ਅਰਥ ਹੁੰਦਾ ਜਾਂ, ਕਹਿੰਦੇ ਇਹ ਮਾਲਕ ਨੇ ਜਾਂ ਇਹ ਆਪਣੀ ਸੰਤਾਨ ਨੂੰ ਦੇ ਦੇਣ ਜਾਂ ਇਹ ਕਿਸੇ ਸਿੱਖ ਨੂੰ ਦੇ ਦੇਣ, ਇਹਨਾਂ ਦੀ ਮਰਜ਼ੀ ਆ ਗੁਰੂ ਰਾਮਦਾਸ ਸਾਹਿਬ ਜੀ ਦੀ। ਇਮ ਕਹਿ ਸਭ ਕੋ ਦੇ ਦਸਤਾਰ, ਕਹਿੰਦੇ ਇਉਂ ਕਹਿ ਕੇ ਤੇ ਜਿੰਨੇ ਉਹ ਪਿੰਡਾਂ ਵਾਲੇ ਆਏ ਸਨ ਉਹਨਾਂ ਦੇ ਮੁਖੀਆਂ ਨੂੰ ਸੱਚੇ ਪਾਤਸ਼ਾਹ ਜੀ ਨੇ ਦਸਤਾਰਾਂ ਦਿੱਤੀਆਂ, ਸਰੋਪੇ ਦਿੱਤੇ। ਵਿਦਾ ਕਰੇ ਨਰ ਗ੍ਰਾਮ ਉਦਾਰ, ਕਹਿੰਦੇ ਉਹ ਪਿੰਡਾਂ ਵਾਲੇ ਲੋਕ ਵਿਦਾ ਕਰ ਦਿੱਤੇ ਸੱਚੇ ਪਾਤਸ਼ਾਹ ਜੀ ਨੇ, ਆਖ ਦਿੱਤਾ ਭਈ ਤੁਹਾਡੇ ਪਿੰਡਾਂ ਦੀ ਮਾਲਕੀ ਜਿਹੜੀ ਇਹ ਚੌਥੇ ਪਾਤਸ਼ਾਹ ਜੀ ਕੋਲੇ ਹੈ। ਭਾਈ ਬੁੱਢਾ ਸਭ ਪਰ ਸ਼ੋਰ, ਕਹਿੰਦੇ ਬਾਬਾ ਬੁੱਢਾ ਜੀ ਦੀ ਡਿਊਟੀ ਲਾ ਦਿੱਤੀ, ਆਖਿਆ ਬਾਬਾ ਬੁੱਢਾ ਜੀ ਇਹਨਾਂ ਸਾਰੇ ਪਿੰਡਾਂ ਦਾ ਮਾਮਲਾ ਦੇਖ ਰੇਖ, ਇਹਨਾਂ ਲੋਕਾਂ ਦਾ ਖਿਆਲ ਤੁਸੀਂ ਰੱਖੋਗੇ। ਕਰੇ ਮਾਮਲਾ ਗ੍ਰਾਮ ਬਟੋਰ, ਮਹਾਰਾਜ ਜਿਹੜਾ ਮਾਮਲਾ, ਮਹਾਰਾਜ ਨੇ ਆਖਿਆ ਬਾਬਾ ਬੁੱਢਾ ਜਿਹੜਾ ਮਾਮਲਾ ਇਕੱਠਾ ਕਰਨਾ ਉਹ ਵੀ ਆਪ ਜੀ ਨੇ ਕਰਨਾ, ਔਰ ਇਹਨਾਂ ਪਿੰਡਾਂ ਵਾਲਿਆਂ ਦਾ ਜੋ ਜ਼ਰੂਰਤ ਕੋਈ ਦੁੱਖ ਤਕਲੀਫ਼ ਸਾਰਾ ਖਿਆਲ ਤੁਸੀਂ ਰੱਖੋਗੇ। ਦੇਖ ਗੁਰੂ ਕੀ ਚੱਲੇ ਅਪਾਰ, ਬਹੁਤ ਵੱਡਾ ਲੰਗਰ ਚੱਲਦਾ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਗੋਇੰਦਵਾਲ ਸਾਹਿਬ ਦੀ ਧਰਤੀ ਤੇ। ਰਹਿਣ ਦੇਣ ਨਰ ਅਚੇ ਹਜ਼ਾਰ, ਜਿਹਨੇ ਰਾਤ ਚੌਵੀ ਘੰਟੇ ਲੰਗਰ ਚੱਲਦਾ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਲੰਗਰ ਛਕਦੀਆਂ।
ਲੱਗਦੀਆਂ ਹਨ। ਅੰਨ ਫਸਲ ਦਰ ਫਸਲ ਮਹਾਨ ਕਹਿੰਦੇ ਫਿਰ ਉਹਨਾਂ ਪਿੰਡਾਂ ਦੀਆਂ ਜਿੰਨੀਆਂ ਫਸਲਾਂ ਹੁੰਦੀਆਂ ਅਨਾਜ ਹੁੰਦਾ ਹੈ। ਲੰਗਰ ਪਰਹੇ ਸੇਵਾ ਨਰ ਠਾਨ ਉਹ ਆਪਣੀ ਮਰਜ਼ੀ ਨਾਲ ਜਿੰਨਾ ਉਹਨਾਂ ਦਾ ਮਨ ਕਰਦਾ ਪਿੰਡਾਂ ਵਾਲੇ ਲਿਆ ਕੇ ਤੇ ਲੰਗਰ ਵਿੱਚ ਸੇਵਾ ਵਿੱਚ ਅਨਾਜ ਪਾਉਣ ਲੱਗ ਪਏ ਜੀ। ਸਿੱਖ ਸੈਂਕੜੇ ਕਾਰ ਸੰਭਾਰ ਕਹਿੰਦੇ ਸੈਂਕੜਿਆਂ ਦੀ ਗਿਣਤੀ ਵਿੱਚ ਸਿੱਖ ਨੇ ਜਿਹਨਾਂ ਨੇ ਕਾਰਜ ਸੰਭਾਲਿਆ ਹੋਇਆ ਲੰਗਰਾਂ ਦਾ। ਸ੍ਰੀ ਗੁਰੂ ਰਾਮਦਾਸ ਅਨੁਸਾਰ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੂੰ ਪੁੱਛ ਪੁੱਛ ਕੇ ਸਾਰਾ ਕੁਝ ਕਰਦੇ ਹਨ ਕਿਉਂਕਿ ਡਿਊਟੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਲਗਾ ਦਿੱਤੀ ਹੈ। ਇਨਕੀ ਆਸ ਲੇਤ ਸਮਾਜਾ ਕਹਿੰਦੇ ਇਹਨਾਂ ਦੀ ਆਗਿਆ ਲੈ ਕੇ ਗੁਰੂ ਰਾਮਦਾਸ ਸਾਹਿਬ ਜੀ ਦੀ ਉਹ ਜਿੰਨੇ ਪਿੰਡ ਸਨ ਸਾਰੇ ਪਿੰਡਾਂ ਵਾਲੇ ਲੋਕ ਆਪ ਆਪਣੇ ਸਾਰੇ ਕਾਰਜ ਆਪੋ ਆਪਣੇ ਕਾਰਜ ਸਵਾਰਦੇ ਨੇ ਪਰ ਧੰਨ ਗੁਰੂ ਰਾਮਦਾਸ ਸਾਹਿਬ ਜੀ ਦੀ ਆਗਿਆ ਲੈ ਕੇ ਸਾਰੇ ਕਾਰਜ ਕਰਦੇ ਸਮਝਦੇ ਕਿ ਸਾਡੇ ਮਾਲਕ ਚੌਥੇ ਪਾਤਸ਼ਾਹ ਜੀ ਹਨ। ਸਿੱਖ ਅਨੇਕ ਦਾਸ ਸਭ ਗ੍ਰਾਮ ਕਹਿੰਦੇ ਅਨੇਕਾਂ ਸਿੱਖ ਦਾਸ ਉਹਨਾਂ ਪਿੰਡਾਂ ਦੇ ਵਿੱਚ ਕਰੇ ਮਾਮਲੇ ਕੋ ਸਭ ਕਾਮ ਕਹਿੰਦੇ ਮਾਮਲੇ ਦਾ ਸਾਰੀ ਦੇਖ ਰੇਖ ਦਾ ਸਾਰੀ ਜ਼ਿੰਮੇਵਾਰੀ ਦਾ ਕਿਉਂ ਕੰਮ ਸੈਂਕੜੇ ਸਿੱਖ ਕਰਦੇ ਨੇ ਉਹਨਾਂ ਦੇ ਉੱਪਰ ਜ਼ਿੰਮੇਵਾਰੀ ਬਾਬਾ ਬੁੱਢਾ ਜੀ ਦੀ ਹੈ ਤੇ ਉਹਨਾਂ ਦੇ ਉੱਪਰ ਜ਼ਿੰਮੇਵਾਰੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਹੈ। ਭਾਈ ਬੁੱਢਾ ਕਹਿੰਦੇ ਹੈ ਕਹਿੰਦੇ ਜਿਵੇਂ ਬਾਬਾ ਬੁੱਢਾ ਜੀ ਕਹਿ ਦਿੰਦੇ ਹਨ ਇਸੇ ਪ੍ਰਕਾਰ ਸਰਬ ਕੋਲੇ ਹੈ ਕਹਿੰਦੇ ਸਾਰੇ ਲੋਕ ਉਸੇ ਪ੍ਰਕਾਰ ਹੀ ਕਰਦੇ ਨੇ ਜਿਵੇਂ ਬਾਬਾ ਬੁੱਢਾ ਜੀ ਕਹਿ ਦਿੰਦੇ ਕਿਉਂ ਗੁਰੂ ਰਾਮਦਾਸ ਸਾਹਿਬ ਜੀ ਤੀਸਰੇ ਪਾਤਸ਼ਾਹ ਜੀ ਦੀ ਸੇਵਾ 'ਚ ਰਹਿੰਦੇ ਨੇ ਹਰ ਵੇਲੇ ਉਹਨਾਂ ਪਿੰਡਾਂ ਵਾਲਿਆਂ ਦੀ ਜ਼ਿੰਮੇਵਾਰੀ ਬਾਬਾ ਬੁੱਢਾ ਜੀ ਕੋਲੇ ਹੈ ਤੇ ਸਾਰੇ ਕਾਰਜ ਉਹ ਫਿਰ ਬਾਬਾ ਬੁੱਢਾ ਜੀ ਨੂੰ ਪੁੱਛਣ ਲੱਗ ਪਏ ਜੀ। ਦੋਹਰ ਅਮਰਦਾਸ ਸ੍ਰੀ ਸਤਿਗੁਰੂ ਗਿਆਨ ਸਗਲ ਗਤ ਲੀਨ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਸਾਰੀ ਗਤੀ ਨੂੰ ਜਾਣ ਲਿਆ ਜੋ ਜਾਣੀ ਜਾਣ ਹਨ ਜੀ। ਸੋਢੀ ਕੁਲ ਭੂਖਣ ਤਬ ਨਿਕਟ ਬੁਲਾਵਣ ਕੀਨ ਇੱਕ ਦਿਨ ਸੋਢੀਆਂ ਦੀ ਕੁਲ ਦੇ ਸ਼੍ਰੋਮਣੀ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਜੀ ਨੂੰ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੇ ਕੋਲ ਸੱਦਿਆ ਜੀ। ਸੁਣ ਹੇ ਸੋਮ ਬਸਨ ਹਿਤ ਥਾਨ ਮਹਾਰਾਜ ਜੀ ਕਹਿਣ ਲੱਗੇ ਸੁਣ ਭਾਈ ਪੁਰਖਾ ਆ ਇੱਕ ਜ਼ਰੂਰੀ ਤੇਰੇ ਨਾਲ ਕੰਮ ਹੈ। ਗ੍ਰਾਮ ਬਸਾਵ ਪਿਖ ਕਰ ਆਨ ਮਹਾਰਾਜ ਕਹਿਣ ਲੱਗੇ ਵੀ ਇਹ ਜਿਹੜਾ ਪਰਗਣਾ ਤੈਨੂੰ ਅਸੀਂ ਦਿੱਤਾ ਨਾ ਇਹਦੇ ਵਿੱਚ ਇੱਕ ਵਧੀਆ ਜੀ ਜਗ੍ਹਾ ਦੇਖ ਕੇ ਤੇ ਇੱਕ ਸੁੰਦਰ ਪਿੰਡ ਵਸਾਉਣਾ ਹੈ। ਸਣੇ ਸਣੇ ਨਿਜ ਪਾਏ ਟਿਕਾਵੋ ਕਹਿੰਦੇ ਹੌਲੀ ਹੌਲੀ ਜਾ ਕੇ ਤੇ ਤੁਸੀਂ ਆਪਣੇ ਚਰਨ ਨੂੰ ਉੱਥੇ ਟਿਕਾਓ ਜਿੱਥੇ ਇੱਕ ਤੁਸੀਂ ਇਹ ਨਗਰ ਵਸਾਉਣਾ ਚਾਹੁੰਦੇ। ਅਸੀਂ ਚਾਹੁੰਦੇ ਹਾਂ ਵੀ ਤੁਸੀਂ ਇੱਕ ਨਗਰ ਵਸਾਓ ਇਸ ਪਰਗਣੇ ਦੇ ਵਿੱਚ ਵੱਖਰਾ ਇੱਕ ਪਿੰਡ ਵਸਾਓ ਉਹਨੂੰ ਤੀਰਥ ਵਜੋਂ ਆਪਾਂ ਪ੍ਰਗਟ ਕਰਨਾ ਤੇ ਤੁਸੀਂ ਦੇਖੋ ਕਿੱਥੇ ਤੁਹਾਨੂੰ ਚੰਗਾ ਲੱਗਦਾ ਹੈ। ਬਾਹਰ ਕਰੋ ਪੁਰ ਮਹਾਂ ਵਸਾਵੋ ਮਹਾਰਾਜ ਜੀ ਨੇ ਆਖਿਆ ਫਿਰ ਜਿਹੜੀ ਜਗ੍ਹਾ ਪਸੰਦ ਆ ਜਾਏਗੀ ਉੱਥੇ ਤੁਸੀਂ ਇੱਕ ਨਗਰ ਵਸਾ ਦਿਓ। ਜੇ ਮਖਡੂਰ ਗੁਰ ਸੇਵਾ ਕਰਕੇ ਮਹਾਰਾਜ ਕਹਿਣ ਲੱਗੇ ਜਿਵੇਂ ਅਸੀਂ ਗੁਰੂ ਅੰਗਦ ਦੇਵ ਸਾਹਿਬ ਜੀ ਦੀ ਖਡੂਰ ਸਾਹਿਬ ਵਿੱਚ ਸੇਵਾ ਕੀਤੀ ਪਾਛੇ ਆਣ ਬਸੇ ਹਮ ਟਰਕੇ ਤੇ ਫਿਰ ਅਸੀਂ ਖਡੂਰ ਸਾਹਿਬ ਤੋਂ ਪਾਸੇ ਆਣ ਕੇ ਵਸੇ ਗੋਇੰਦਵਾਲ ਵਿੱਚ। ਗੋਇੰਦਵਾਲ ਗੁਰੂ ਅਮਰਦਾਸ ਸਾਹਿਬ ਜੀ ਨੇ ਵਸਾਇਆ ਗੁਰੂ ਅੰਗਦ ਦੇਵ ਸਾਹਿਬ ਜੀ ਦੇ ਹੁਕਮ ਨਾਲ। ਇਮਨੇ ਕੀ ਨਜ਼ਰ ਦੇ ਵਿਚਾਰੋ ਇਸੇ ਤਰ੍ਹਾਂ ਮਹਾਰਾਜ ਤੀਸਰੇ ਪਾਤਸ਼ਾਹ ਕਹਿਣ ਲੱਗੇ ਅਸੀਂ ਚਾਹੁੰਦੇ ਹਾਂ ਤੁਸੀਂ ਵੀ ਕੋਈ ਨਗਰ ਇੱਕ ਵੱਖਰਾ ਵਸਾਓ ਤੇ ਜਦੋਂ ਜ਼ਿੰਮੇਵਾਰੀ ਤੁਹਾਨੂੰ ਦੇਵਾਂਗੇ ਉਦੋਂ ਤੁਸੀਂ ਉਸ ਨਗਰ ਵਿੱਚ ਜਾਣਾ ਹੈ। ਬਸਨ ਹੇਤ ਥਲ ਜਾਏ ਨਿਹਾਰੋ ਕਹਿੰਦੇ ਆਪਣੇ ਵਸਣ ਵਾਸਤੇ ਵੀ ਸੁੰਦਰ ਜਗ੍ਹਾ ਦੇਖੋ ਤੁਸੀਂ ਇਹ ਸਾਰੇ ਪਰਗਣੇ ਵਿੱਚ ਜਿਹੜੀ ਜਗ੍ਹਾ ਤੁਹਾਨੂੰ ਪਸੰਦ ਆਉਂਦੀ ਹੈ। ਆਏ ਪਰਗਣਾ ਤੁਮਰੇ ਪਾਸ ਮਹਾਰਾਜ ਕਹਿਣ ਲੱਗੇ ਸਾਰਾ ਪਰਗਣਾ ਤੁਹਾਡੇ ਕੋਲ ਹੈ ਜਿੱਥੇ ਮਰਜ਼ੀ ਤੁਸੀਂ ਨਗਰ ਵਸਾ ਸਕਦੇ ਜੀ। ਫਲ ਆਛੋ ਪਿਖ ਕਰੋ ਨਵਾਸ ਕਹਿੰਦੇ ਨੇ ਬਹੁਤ ਅੱਛਾ ਫਲ ਮਿਲੇਗਾ ਸਾਡੇ ਬਚਨ ਨੂੰ ਮੰਨੋ ਤੁਸੀਂ ਤੇ ਇਹ ਨਿਸ਼ਾਨੀ ਲਾਓ ਕਿੱਥੇ ਨਗਰ ਵਸਾਉਣਾ ਹੈ। ਸੁਣ ਸ੍ਰੀ ਰਾਮਦਾਸ ਕਰ ਜੋਰੇ ਕਹਿੰਦੇ ਗੁਰੂ ਅਮਰਦਾਸ ਮਹਾਰਾਜ ਜੀ ਦਾ ਬਚਨ ਸੁਣ ਕੇ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ। ਹੁਕਮ ਆਪ ਕੋ ਮੋਰ ਅਮੋਰੇ ਆਖਿਆ ਮਹਾਰਾਜ ਆਪ ਜੀ ਦਾ ਹੁਕਮ ਅਮੋੜ ਹੈ ਕੌਣ ਮੋੜ ਸਕਦਾ ਮੈਂ ਵੀ ਨਹੀਂ ਮੋੜ ਸਕਦਾ ਜੀ। ਰਾਵਰ ਕੀ ਰਜਾਏ ਮਹਾਰਾਜੀ ਜਿਵੇਂ ਮਹਾਰਾਜ ਆਪ ਜੀ ਦੀ ਰਜਾ ਅਸੀਂ ਉਹਦੇ ਵਿੱਚ ਹੀ ਰਾਜੀ ਹਾਂ। ਇਹੀ ਪ੍ਰਤੱਗਿਆ ਮੈਂ ਉਰਸਾ ਜੀ ਕਹਿਣ ਲੱਗਾ ਮਹਾਰਾਜ ਮੇਰੀ ਤੇ ਸਾਰੀ ਉਮਰ ਦੀ ਇਹ ਪ੍ਰਤੱਗਿਆ ਵੀ ਆਪ ਜੀ ਜੋ ਵੀ ਬਚਨ ਕਰ ਦਿਓਗੇ ਮੈਂ ਸੱਤ ਕਰਕੇ ਹੀ ਮੰਨਣਾ ਹੈ। ਜੋ ਤੁਮ ਕਰੋ ਸੋ ਆਛੀ ਹੋਏ ਮਹਾਰਾਜ ਜੋ ਤੁਸੀਂ ਕਹਿੰਦੇ ਜੇ ਜੋ ਕਰਦੇ ਜੋ ਅੱਛਾ ਹੀ ਹੁੰਦਾ ਚੰਗਾ ਹੀ ਹੁੰਦਾ ਹੈ। ਆਛੀ ਹੋਏ ਕਰੋ ਤੁਮ ਜੋਏ ਜੋ ਚੰਗਾ ਹੋਵੇ ਉਹੀ ਤੁਸੀਂ ਕਰਨਾ ਜੋ ਤੁਸੀਂ ਕਰਦੇ ਜੇ ਉਹੀ ਚੰਗਾ ਮਹਾਰਾਜ ਜੀ। ਹਮ ਪ੍ਰਾਣੀ ਕਿਆ ਸਕਾਂ ਵਿਚਾਰੇ ਇੰਨੀ ਨਿਮਰਤਾ ਨਾਲ ਮਹਾਰਾਜ ਬੇਨਤੀ ਕਰਦੇ ਪਏ ਚੌਥੇ ਪਾਤਸ਼ਾਹ ਤੀਸਰੇ ਪਾਤਸ਼ਾਹ ਜੀ ਨੂੰ ਕਹਿਣ ਲੱਗੇ ਮਹਾਰਾਜ ਅਸੀਂ ਪ੍ਰਾਣੀ ਕੀ ਚੀਜ਼ਾਂ ਤੁਸੀਂ ਸਮਰੱਥ ਹੋ। ਸਭ ਗੁਣ ਸਾਗਰ ਮਹਿਦ ਅਪਾਰੇ ਮਹਾਰਾਜ ਸਾਰੇ ਗੁਣਾਂ ਦਾ ਸਾਗਰ ਤੇ ਆਪ ਜੀ ਜੇ ਆਪ ਜੀ ਸਮੁੰਦਰ ਜੇ ਗੁਣਾਂ ਦਾ। ਥਲ ਕੋ ਪਰਖਣ ਹੇਤ ਨਕੇਤ ਮਹਾਰਾਜ ਜਿਹੜਾ ਜਗ੍ਹਾ ਪਰਖਣੀ ਹੈ ਨਾ ਤੁਸੀਂ ਆਖਿਆ ਵੀ ਚੰਗੀ ਜਗ੍ਹਾ ਦੇਖ ਕੇ ਉੱਥੇ ਨਗਰ ਵਸਾਓ ਇਹ ਜਿਹੜਾ ਕੰਮ ਕਰਨਾ ਹੈ। ਮੈਂ ਤੁਮੇ ਅੱਗੇ ਕਹਾਂ ਅਚੇਤ ਮਹਾਰਾਜ ਮੈਂ ਆਪ ਜੀ ਦੇ ਅੱਗੇ ਕੀ ਹਾਂ ਮੈਂ ਨਹੀਂ ਪਰਖ ਸਕਦਾ ਵੀ ਮੈਂ ਕਿੱਥੇ ਨਗਰ ਵਸਾਉਣਾ ਕਿਹੜੀ ਜਗ੍ਹਾ ਪਸੰਦ ਕਰਨੀ ਮਹਾਰਾਜ ਮੈਂ ਤਾਂ ਆਪ ਜੀ ਦੇ ਹੁਕਮ ਦਾ ਬੱਧਾ ਹਾਂ। ਅਰਜੀ ਸਿੱਖ ਕੇ ਰਾਵਰ ਮਰਜੀ ਮਹਾਰਾਜ ਸਿੱਖ ਦੀ ਅਰਜੀ ਹੈ ਤੇ ਤੁਹਾਡੀ ਮਰਜ਼ੀ ਹੈ ਅਸੀਂ ਤੇ ਸਿਰਫ ਅਰਜ ਕਰ ਸਕਦੇ ਹਾਂ
मर्जी आप जी दी चलनी है। मैं गुर जी एक सेवा गर्जी। महाराज मैं तो आप जी दी सेवा दी गर्ज रखदा, इदों बाद मैं कुछ नहीं जानदा महाराज जी। जिम रजाए जिस थल को कहो। महाराज जिम रजाए तिस थल को करो, कहन लगे भी जगह तुसी दसनी तीसरे पातशाह जी, आप जी जिथे हुक्म कर दो मैं उथे सेवा शुरू करवा दिना, पर मैं जगह देखा, मैं इना अपने आप नु सियाणा नहीं समझदा, ये तुसी हुक्म करो किथे नगर वसावा मैं। सगल रीत नीके जिस लहो। महाराज सारिया रीतियां नाल जिहड़ी चंगी जगह तुसी कृपा करके दस दोगे उथे असी जाके शुरू कर देंगे। जहां बतावो करना तार। महाराज कृपा करके तुसी बतावो जी किथे नगर वसाइए। सेवक जाए करह तह कार। महाराज ये सेवक आ मैं तुहाडा उथे कार शुरू कर देंगे जिथे आप जी हुक्म करोगे। नह स्वतंत्र कुछ मोते हुए। महाराज मैं इन्ना स्वतंत्र नहीं हैगा कि अपनी मर्जी कर सका, तुसी दसो आप जी जिथे बचन कर दोगे उथे असी कल तो सेवा शुरू कर देंगे। सो सब कर हूं प्रेर हो जोए। जिवें आप जी प्रेरोगे महाराज, जिवें आप जी हुक्म करोगे उसे तरह ही करांगे। सुन श्री अमरदास कर करना। इन्नी निम्रता ते प्रेम विच भिजी हुई चौथे पातशाह जी की बेनती सुन के कृपा दे खजाने गुरु अमरदास महाराज इदां अग्यों कहन लगे। सर्व प्रसंग भले कर वरना। सो महाराज सच्चे पातशाह जी ने अपने पवित्र मुख तो सारा प्रसंग इदां आख्या जी। ग्राम तुंग ते आहे उरेरे। हुण तीसरे पातशाह जी ने दस दिता भी ਇਹ ਅੰਮ੍ਰਿਤ ਸਰੋਵਰ ਅੰਮ੍ਰਿਤਸਰ ਹਰਿਮੰਦਰ ਸਾਹਿਬ ਇਹ ਨਗਰ ਜਿਹੜਾ ਸ਼ਹਿਰ ਕਿੱਥੇ ਵਸੇਗਾ। ਮਹਾਰਾਜ ਕਹਿਣ ਲੱਗੇ ਵੀ ਤੁੰਗ ਪਿੰਡ ਤੋਂ ਥੋੜਾ ਜਿਹਾ ਉਰਲੇ ਪਾਸੇ ਗਿੱਲ ਵਾਲੀ ਤੇ ਲਖੋ ਪਰੇ ਰੇ। ਮਹਾਰਾਜ ਨੇ ਆਖਿਆ ਗਿੱਲ ਵਾਲੀ ਤੋਂ ਪਰੇ ਤੁੰਗ ਪਿੰਡ ਤੋਂ ਥੋੜਾ ਜਿਹਾ ਉਰੇ, ਜਿਹੜਾ ਦੋਵਾਂ ਦਾ ਸੈਂਟਰ ਬਣਦਾ ਹੈ। ਹੈ ਸੁਲਤਾਨ ਪਿੰਡ ਜਿਸ ਨਾਮ। ਇਹ ਤੀਸਰਾ ਪਿੰਡ ਜਿਹੜਾ ਸੁਲਤਾਨ ਪਿੰਡ ਹੈ ਵੱਡਾ ਪਿੰਡ। ਤੇ ਤੇ ਪਛਮ ਦਿਸ਼ ਅਬਰਾਮ। ਮਹਾਰਾਜ ਜੀ ਕਹਿਣ ਲੱਗੇ ਵੀ ਗਿੱਲ ਵਾਲੀ ਤੋਂ ਪਰੇ ਤੇ ਤੁੰਗ ਪਿੰਡ ਤੋਂ ਉਰੇ ਤੇ ਸੁਲਤਾਨ ਪਿੰਡ ਤੋਂ ਪੱਛਮ ਵਾਲੇ ਪਾਸੇ ਕਰਕੇ ਤਹਾਂ ਜਾਏ ਕਰ ਗ੍ਰਾਮ ਵਸਾਵੋ। ਮਹਾਰਾਜ ਨੇ ਕਿਹਾ ਉੱਥੇ ਵਸਾਓ ਜਾ ਕੇ ਪਿੰਡ। ਬਸ ਹੁਣ ਇਹ ਗਿੱਲ ਵਾਲੀ ਵੀ ਪਿੰਡ ਹੈ ਸਤਸੰਗ ਜੀ, ਤਰਨ ਤਾਰਨ ਸਾਹਿਬ ਨੂੰ ਆਪਾਂ ਆਈਏ ਤੇ ਉਸ ਪਾਸੇ ਆ, ਤੁੰਗ ਦੂਜੇ ਪਾਸੇ ਆ ਜਦੋਂ ਆਪਾਂ ਮਜੀਠੇ ਵੱਲ ਨੂੰ ਜਾਂਦੇ। ਸੁਲਤਾਨ ਪਿੰਡ ਅੰਮ੍ਰਿਤਸਰ ਦੇ ਚੜ੍ਹਦੇ ਪਾਸੇ ਮਹਾਰਾਜ ਜੀ ਨੇ ਆਪ ਹੀ ਦੱਸ ਦਿੱਤਾ, ਕਹਿੰਦੇ ਨੇ ਗਿੱਲ ਵਾਲੀ ਤੋਂ ਪਰੇ ਤੁੰਗ ਪਿੰਡ ਤੋਂ ਉਰਲੇ ਪਾਸੇ ਤੇ ਸੁਲਤਾਨ ਪਿੰਡ ਪਿੰਡ ਦੇ ਲਹਿੰਦੇ ਪਾਸੇ ਜਾ ਕੇ ਤੁਸੀਂ ਨਗਰ ਵਸਾਉਣਾ ਹੈ। ਸੁੰਦਰ ਆਪਣੇ ਸਦਨ ਵਸਾਵੋ। ਮਹਾਰਾਜ ਜੀ ਨੇ ਆਖਿਆ ਬਹੁਤ ਸੁੰਦਰ ਘਰ ਬਣਾਓ ਤੁਸੀਂ ਆਪਣੇ ਰਹਿਣ ਲਈ ਵੀ ਔਰ ਲੋਕਾਂ ਦੇ ਰਹਿਣ ਲਈ ਵੀ। ਜੇ ਤੱਕ ਦਰਬ ਲਾ ਕੇ ਤਿਸ ਥਾਨ। ਮਹਾਰਾਜ ਜੀ ਨੇ ਆਖਿਆ ਜਿੰਨਾ ਵੀ ਧਨ ਲੱਗੇਗਾ ਇਸ ਕੰਮ ਤੇ ਸੋ ਸਭ ਲਿਹੋ ਬਿਰਧ ਤੇ ਪਾਨ। ਸਤਿਗੁਰੂ ਤੀਸਰੇ ਪਾਸ਼ੇ ਨੇ ਆਖਿਆ ਉਹ ਸਾਰਾ ਬਾਬਾ ਬੁੱਢਾ ਜੀ ਤੋਂ ਲੈ ਲਓ, ਜਿੰਨਾ ਵੀ ਧਨ ਚਾਹੀਦਾ ਉੱਥੇ ਕੋਠੇ ਬਾਜ਼ਾਰ ਸਾਰਾ ਕੁਝ ਬਣਾਓ, ਨਗਰ ਵਸਾ ਦਿਓ ਜੀ। ਜਬ ਇਹ ਸਵਦਨ ਤਹਿ ਲਿਹੋ ਚਨਾਏ। ਮਹਾਰਾਜ ਜੀ ਨੇ ਆਖਿਆ ਜਦੋਂ ਘਰ ਬਣ ਜਾਣਗੇ ਉੱਥੇ ਤਾਂ ਤਿਹ ਤੇ ਪੂਰਬ ਦਿਸ਼ ਪੁਣ ਜਾਏ। ਕਹਿੰਦੇ ਫਿਰ ਜਦੋਂ ਨਗਰ ਪਹਿਲਾਂ ਨਗਰ ਵਸਾਓ, ਜਦੋਂ ਕੁਝ ਸੰਗਤਾਂ ਦੇ ਰਹਿਣ ਲਈ ਉਹ ਘਰ ਬਣ ਜਾਣਗੇ ਤੇ ਫਿਰ ਤੁਸੀਂ ਉਹਦੇ ਚੜ੍ਹਦੇ ਪਾਸੇ ਪੂਰਬ ਵਾਲੇ ਪਾਸੇ ਜਾਣਾ ਹੈ। ਤਹਾਂ ਬੈਠ ਤੀਰਥ ਖੁਨਵਾਵੋ। ਮਹਾਰਾਜ ਜੀ ਨੇ ਆਖਿਆ ਉੱਥੇ ਫਿਰ ਤੁਸੀਂ ਤੀਰਥ ਦੀ ਰਚਨਾ ਰਚਨੀ ਹੈ। ਇਹ ਨਗਰ ਜਦੋਂ ਵਸ ਜਾਵੇਗਾ ਅੰਮ੍ਰਿਤਸਰ, ਇਹਦੇ ਪੂਰਬ ਵਾਲੇ ਪਾਸੇ ਕਰਕੇ ਚਾਰਾਂ ਦਿਸ਼ਾ ਤੇ ਭਲੋ ਬਣਾਵੋ। ਮਹਾਰਾਜ ਜੀ ਨੇ ਆਖਿਆ ਚਾਰਾਂ ਦਿਸ਼ਾਵਾਂ ਤੋਂ ਬਹੁਤ ਹੀ ਸੁੰਦਰ ਸਥਾਨ ਬਣਾਉਣਾ ਹੈ। ਬਹੁਰ ਤੁਮਾਰੀ ਸੰਤਤ ਜੇਤੀ। ਫਿਰ ਮਹਾਰਾਜ ਜੀ ਨੇ ਇਹ ਵੀ ਬਚਨ ਕਰ ਦਿੱਤਾ ਵੀ ਤੁਹਾਡੀ ਜਿਹੜੀ ਸੰਤਾਨ ਹੋਵੇਗੀ ਤੁਹਾਡੇ ਤੋਂ ਬਾਦਾਂ ਜਿਸ ਕੋ ਕਰਹੇ ਬਨਾਮਨ ਤੇਤੀ। ਉਹ ਫਿਰ ਇਸ ਪਵਿੱਤਰ ਸਥਾਨ ਨੂੰ ਸੰਪੂਰਨ ਕਰੇਗੀ। ਇਹ ਵੀ ਬਚਨ ਕਰਤਾ ਮਤਲਬ ਤੁਸੀਂ ਸ਼ੁਰੂ ਕਰੋ ਤੇ ਉਸ ਹਰਿਮੰਦਰ ਸਾਹਿਬ ਨੂੰ ਪੂਰਾ ਗੁਰੂ ਅਰਜਨ ਦੇਵ ਸਾਹਿਬ ਜੀ ਕਰਨਗੇ। ਜਿਨ ਪ੍ਰਤਪੁਰ ਵਿਸਾਲ ਬਨ ਜਾਏ ਹੈ। ਮਹਾਰਾਜ ਜੀ ਨੇ ਆਖਿਆ ਰੋਜ਼ ਜਿਆਦੀ ਵੱਡੀ ਸੇਵਾ ਕਰਨੀ ਤੇ ਜਦੋਂ ਨਗਰ ਵਸ ਜਾਵੇਗਾ। ਕਿਉਂ ਦਿਸ਼ ਕੇ ਨਰ ਆਣ ਵਸੇ ਹੈ। ਗੁਰੂ ਜੀ ਨੇ ਆਖਿਆ ਵੀ ਚਾਰਾਂ ਦਿਸ਼ਾਵਾਂ ਤੋਂ ਲੋਕਾਂ ਨੂੰ ਲਿਆ ਕੇ ਵਸਾਉਣਾ ਹੈ ਇਸ ਨਗਰ ਵਿੱਚ। ਇਮ ਸਗਰੀ ਬਿਦ ਕਹਿ ਸਮਝਾਈ। ਇਉਂ ਸਾਰਾ ਕੁਝ ਕਹਿ ਕੇ ਤੀਸਰੇ ਪਾਤਸ਼ਾਹ ਜੀ ਨੇ ਵਧੀਆ ਵਿਉਂਤ ਦੇ ਨਾਲ ਸਮਝਾ ਦਿੱਤਾ, ਜਗ੍ਹਾ ਦੱਸ ਦਿੱਤੀ ਚੌਥੇ ਪਾਤਸ਼ਾਹ ਜੀ ਨੂੰ। ਅਪਰ ਸਰਬ ਤਿਆਰੀ ਕਰਵਾਈ। ਹੋਰ ਵੀ ਸਾਰੀ ਨਗਰ ਵਸਾਉਣ ਦੀ ਜਿਹੜੀ ਤਿਆਰੀ ਸੀ ਕਹਿ ਕੇ ਕਰਵਾ ਦਿੱਤੀ ਜੀ। ਪਾਰੋ ਕੀ ਸ਼ੁਭ ਬੜਵਾ ਜੋਏ। ਜਿਹੜੀ ਭਾਈ ਪਾਰੋ ਨੇ ਸੱਚਖੰਡ ਜਾਣ ਲੱਗਿਆਂ ਘੋੜੀ ਮਹਾਰਾਜ ਜੀ ਨੂੰ ਭੇਟਾ ਦਿੱਤੀ ਸੀ, ਤਿੰਨ ਚੀਜ਼ਾਂ ਦਿੱਤੀਆਂ ਸੀ ਨਾ, ਕੁਝ ਮਾਇਆ, ਇੱਕ ਵਸਤਰ ਬਹੁਤ ਸੁੰਦਰ ਤੇ ਇੱਕ ਘੋੜੀ, ਉਹ ਘੋੜੀ ਮਹਾਰਾਜ ਤੀਸਰੇ ਪਾਤਸ਼ਾਹ ਜੀ ਨੇ ਸਿੱਖ ਨੂੰ ਕਹਿ ਕੇ ਮੰਗਵਾਈ ਜੀ। ਖੇਤ ਅਰੂਢਣ ਦੀਨੀ ਸੋਏ। ਮਹਾਰਾਜ ਚੌਥੇ ਪਾਤਸ਼ਾਹ ਜੀ ਨੂੰ ਚੜ੍ਹਨ ਵਾਸਤੇ ਦੇ ਦਿੱਤੀ, ਕਿਉਂਕਿ ਹੁਣ ਜਾਣਾ ਸੀ ਅੰਮ੍ਰਿਤਸਰ ਨਗਰ ਵਸਾਉਣ ਵਾਸਤੇ। ਆਖਿਆ ਘੋੜੀ ਲੈ ਲਓ ਤੁਸੀਂ। ਉਹ ਘੋੜੀ ਉਦੋਂ ਵੀ ਦੇ ਦਿੱਤੀ ਸੀ ਜਦੋਂ ਭੇਟਾ ਪਹੁੰਚੀ ਸੀ, ਪਰ ਉਹ ਗੋਂਦਵਾਲੀ ਸੀ ਬੱਜੀ, ਕਿਉਂਕਿ ਮਹਾਰਾਜ ਵੀ ਗੋਂਦਵਾਲੀ ਸੀ। ਹੁਣ ਮਹਾਰਾਜ ਜੀ ਨੇ ਮੰਗਵਾ ਕੇ ਘੋੜੀ ਆਖਿਆ ਲੈ ਲਓ ਤੁਸੀਂ। ਕਹਿਓ ਤਰੰਗਣ ਅਚਰਜ ਇਹੀ। ਮਹਾਰਾਜ ਨੇ ਆਖਿਆ ਇਹ ਘੋੜੀ ਬਹੁਤ ਸੁੰਦਰ ਔਰ ਬਹੁਤ ਵਧੀਆ ਨਸਲ ਦੀ ਹੈ। ਅਪਰ ਨਹੀਂ ਕਿਹ ਚੜ ਬੇ ਦੇਹੀ। ਮਹਾਰਾਜ ਨੇ ਆਖਿਆ ਹੋਰ ਕਿਸੇ ਨੂੰ ਨੀ ਆਪਣੇ ਉੱਪਰ ਸਵਾਰੀ ਕਰਨ ਦਿੰਦੇ। ਹਮ ਕਹਿ ਤੁਮ ਹੋ ਮੈਂ ਸਵਾਰੋ। ਆਖਿਆ ਮਹਾਰਾਜ ਨੇ ਆਖਿਆ ਹਮ ਕਹਿ ਤੁਮ,
ਤੁਸੀਂ ਚੜ ਸਕਦੇ ਜੀ ਇਹਦੇ ਉੱਪਰ ਜਾਂ ਅਸੀਂ ਚੜ ਸਕਦੇ ਹਾਂ? ਚੜਿਓ ਪ੍ਰਥਮ ਕਹਿ ਭਾਈ ਪਾਰੋ ਜਾਂ ਫਿਰ ਭਾਈ ਪਾਰੋ ਜੀ, ਇਹਨਾਂ ਤਿੰਨਾਂ ਤੋਂ ਬਿਨਾਂ ਇਹ ਘੋੜੀ ਕਿਸੇ ਨੂੰ ਸਵਾਰ ਹੋਣ ਹੀ ਨਹੀਂ ਦਿੰਦੀ ਆਪਣੇ ਉੱਪਰ। ਨੀਕੇ ਰੱਖੋ ਸੇਵਕ ਰਾਵੋ, ਮਹਾਰਾਜ ਨੇ ਆਖਿਆ ਇਹਨੂੰ ਚੰਗੇ ਤਰੀਕੇ ਨਾਲ ਆਪਣੇ ਕੋਲ ਰੱਖੋ ਇਸ ਘੋੜੀ ਨੂੰ। ਬਿਰਧ ਸੁਮਤ ਕੋ ਸੰਗ ਮਿਲਾਵੋ, ਬਾਬਾ ਬੁੱਢਾ ਜੀ ਦੀ ਸਲਾਹ ਲੈ ਲਓ, ਨਾਲ ਉਹਨਾਂ ਨੂੰ ਤੁਸੀਂ ਨਾਲ ਲੈ ਲਓ ਤੇ ਸੇਵਾ ਸ਼ੁਰੂ ਕਰਵਾ ਦਿਓ ਅੰਮ੍ਰਿਤਸਰ ਨੂੰ ਵਸਾਉਣ ਦੀ। ਇਮ ਕਹਿ ਕਰੇ ਵਿਸਰਜਨ ਸੋਏ, ਇਉਂ ਕਹਿ ਕੇ ਤੀਸਰੇ ਪਾਤਸ਼ਾਹ ਜੀ ਨੇ ਚੌਥੇ ਪਾਤਸ਼ਾਹ ਜੀ ਨੂੰ ਉਦੋਂ ਹੀ ਤੋਰ ਦਿੱਤਾ ਜੀ। ਕੇਤਕ ਸੰਗ ਕਰੇ ਸਿੱਖ ਜੋਏ, ਉਹ ਸਾਰੇ ਸਿੱਖ ਨਾਲ ਦੇ ਦਿੱਤੇ ਤੀਸਰੇ ਪਾਤਸ਼ਾਹ ਜੀ ਨੇ। ਸਨੇ ਸਨੇ ਤਹ ਚੱਲ ਕਰ ਆਏ, ਕਹਿੰਦੇ ਹੌਲੀ ਹੌਲੀ ਚੱਲ ਕੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਆ ਗਏ ਹਨ। ਜੋ ਥਲ ਸ੍ਰੀ ਗੁਰ ਅਮਰਬਤਾਏ, ਉਸੇ ਦਿਨ ਹੀ ਬਾਬਾ ਬੁੱਢਾ ਜੀ, ਗੁਰੂ ਰਾਮਦਾਸ ਸਾਹਿਬ ਜੀ, ਹੋਰ ਸਿੱਖ ਚੱਲ ਕੇ ਆ ਗਏ ਜਿਹੜਾ ਸਥਾਨ ਨਿਸ਼ਾਨੀ ਦੱਸੀ ਸੀ ਤੀਸਰੇ ਪਾਤਸ਼ਾਹ ਜੀ ਨੇ। ਸਭ ਗ੍ਰਾਮਨ ਕੀ ਸੀਮਨ ਸ਼ੋਰ, ਕਹਿੰਦੇ ਤਿੰਨਾਂ ਪਿੰਡਾਂ ਦੀ ਸੀਮਾ ਛੱਡ ਕੇ, ਹੱਦ ਛੱਡ ਕੇ ਜਿਹੜਾ ਇਹਨਾਂ ਦੇ ਵਿਚਕਾਰਲਾ ਸੀ ਉਹ ਖਾਲੀ ਜਗ੍ਹਾ ਪਈ ਹੋਈ। ਫਿਰ ਤਹਿਕਾਰ ਕਰੀ ਚਹੁ ਔਰ, ਕਹਿੰਦੇ ਚਾਰ ਚ ਫਿਰੇ ਫਿਰ ਕੇ ਪਹਿਲਾਂ ਅੰਦਾਜ਼ਾ ਲਾਇਆ ਗੁਰੂ ਰਾਮਦਾਸ ਸਾਹਿਬ ਜੀ ਨੇ, ਬਾਬਾ ਬੁੱਢਾ ਜੀ ਨੇ, ਜਿਹੜੇ ਹੋਰ ਸਿੱਖ ਆਏ ਸਨ, ਚੰਗੀ ਤਰ੍ਹਾਂ ਨਿਸ਼ਾਨੀ ਉਹ ਵੇਖੀ ਵੀ ਆਹ ਹੀ ਦੱਸਿਆ ਮਹਾਰਾਜ ਜੀ ਨੇ। ਗਿੱਲ ਵਾਲੀ ਦੇ ਦੂਸਰੇ ਪਾਸੇ, ਤੁੰਗ ਦੇ ਹੇਠਲੇ ਪਾਸੇ, ਲਹਿੰਦਾ ਪਾਸਾ ਸੁਲਤਾਨਵਿੰਦ ਪਿੰਡ ਦਾ, ਜਿਹੜਾ ਇਹਨਾਂ ਪਿੰਡਾਂ ਦੀ ਜਿਹੜੀ ਹੱਦ ਜਿਹੜੀ ਸੀਮਾ ਜਿੱਥੇ ਆਣ ਕੇ ਰਲਦੀ ਹੈ। ਜਿਮ ਜਿਮ ਬੁੱਢਾ ਬਿਉਂਤ ਬਤਾਵੇ, ਜਿਵੇਂ ਜਿਵੇਂ ਬਾਬਾ ਬੁੱਢਾ ਜੀ ਬਿਉਂਤ ਦੱਸੀ ਜਾਂਦੇ ਹਨ, ਤਿਮ ਸ਼੍ਰੀ ਰਾਮਦਾਸ ਕਰਵਾਵੇ, ਤਿਵੇਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨਿਸ਼ਾਨੀਆਂ ਲਾਈ ਜਾਂਦੇ ਹਨ। ਪ੍ਰਥਮ ਮੰਗਾਇਓ ਬਹੁ ਮਿਸ਼ਟਾਨ, ਸਭ ਤੋਂ ਪਹਿਲਾਂ ਸ਼ੁਰੂ ਕਰਨ ਤੋਂ ਪਹਿਲਾਂ ਕਹਿੰਦੇ ਬਹੁਤ ਸਾਰਾ ਮਿੱਠਾ ਮੰਗਾਇਆ ਗਿਆ ਜੀ। ਗੁਰਿਆ ਗੇ ਅਰਦਾਸ ਬਖਾਨ, ਸਭ ਤੋਂ ਪਹਿਲਾਂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਕੀਤੀ ਗਈ। ਭੀੜ ਸੈਂਕੜੇ ਲੋਕਨ ਹੋਏ, ਕਹਿੰਦੇ ਸੈਂਕੜੇ ਲੋਕ ਉਸ ਵੇਲੇ ਉੱਥੇ ਇਕੱਠੇ ਸਨ ਜਦੋਂ ਇਹ ਅਰਦਾਸ ਕੀਤੀ ਗਈ ਅੰਮ੍ਰਿਤਸਰ ਨੂੰ ਵਸਾਉਣ ਦੀ ਜੀ। ਕਰਿਓ ਵਰਤਾਵਨ ਸਭ ਮਹਿ ਜੋਈ, ਉਹ ਫਿਰ ਮਿੱਠਾ ਸਾਰੇ ਸਿੱਖਾਂ ਵਿੱਚ ਅਰਦਾਸ ਕਰਕੇ ਵਰਤਾਇਆ ਗਿਆ ਜੀ। ਗਾਡੋ ਮੋੜ ਗਾਡ ਖਰਿਓ ਹੈ, ਤੇ ਫਿਰ ਮੋੜੀ ਗਾਡ ਦਿੱਤੀ ਜੀ ਅਰਦਾਸ ਕਰਕੇ, ਮਿੱਠਾ ਵੰਡ ਕੇ ਸਿੱਖਾਂ ਵਿੱਚ ਇਹ ਖੁਸ਼ੀ ਨਾਲ, ਫਿਰ ਉੱਥੇ ਇੱਕ ਮੋੜੀ ਗੱਡ ਦਿੱਤੀ ਵੀ ਆਹ ਨਗਰ ਵਸਾਉਣ ਦੀ ਪ੍ਰਾਰੰਭਤਾ ਕਰ ਦਿੱਤੀ ਹੈ। ਨਾਮ ਗੁਰੂ ਕੋ ਚੱਕ ਤਰਿਓ ਹੈ, ਉਸ ਵੇਲੇ ਉਸ ਪਿੰਡ ਦਾ ਨਾਮ ਰੱਖ ਦਿੱਤਾ ਗੁਰੂ ਕਾ ਚੱਕ। ਅੰਮ੍ਰਿਤਸਰ ਦਾ ਪਹਿਲਾ ਨਾਮ ਗੁਰੂ ਕਾ ਚੱਕ ਸੀ, ਮੋੜੀ ਗੱਡ ਦਿੱਤੀ, ਬਾਬਾ ਬੁੱਢਾ ਜੀ ਨਾਲ ਸਲਾਹ ਕਰਕੇ ਪਿੰਡ ਦਾ ਨਾਮ ਰੱਖ ਦਿੱਤਾ ਗੁਰੂ ਕਾ ਚੱਕ। ਇੱਟਾਂ ਕੇਤਕ ਤਹਾਂ ਪਕਾਏ, ਕਹਿੰਦੇ ਆਵੇ ਲਾ ਦਿੱਤੇ ਤੇ ਬਹੁਤ ਸਾਰੀਆਂ ਇੱਟਾਂ ਪੱਕਣ ਲੱਗ ਪਈਆਂ। ਸਦਨ ਚਨਾ ਮਨਕੀਨ ਬਣਾਏ, ਸਭ ਤੋਂ ਪਹਿਲਾਂ ਲੋਕਾਂ ਦੇ ਰਹਿਣ ਵਾਸਤੇ ਸੰਗਤਾਂ ਦੇ ਘਰ ਬਣਾਉਣੇ ਸ਼ੁਰੂ ਕੀਤੇ ਜੀ। ਪੁੰਨ ਸ਼੍ਰੀ ਅਮਰਦਾਸ ਜਮ ਕਹਿਓ, ਕਹਿੰਦੇ ਫਿਰ ਜਿਵੇਂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਵਚਨ ਕੀਤਾ ਸੀ, ਸੋ ਸਿਮਰਤ ਸਰ ਸਿਰਜਣ ਚਾਹਿਓ, ਕਹਿੰਦੇ ਉਸੇ ਤਰ੍ਹਾਂ ਉਹ ਮਹਾਰਾਜ ਦਾ ਵਚਨ ਚੇਤੇ ਕਰ ਕਰਕੇ ਤੇ ਸਿਰਜਣਾ ਕਰੀ ਗਏ ਨੇ ਬਾਜ਼ਾਰਾਂ ਦੀ, ਮਕਾਨਾਂ ਦੀ, ਜਿਵੇਂ ਤੀਸਰੇ ਪਾਤਸ਼ਾਹ ਜੀ ਨੇ ਆਖਿਆ ਸੀ। ਲੈ ਬ੍ਰਿਧ ਸੰਗ ਆਪ ਚੱਲ ਗਏ, ਕਹਿੰਦੇ ਬਾਬਾ ਬੁੱਢਾ ਜੀ ਨੂੰ ਨਾਲ ਲੈ ਕੇ ਆਪ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਪੂਰਬ ਦਿਸ਼ਾ ਗ੍ਰਾਮ ਤੇ ਆਏ, ਤੇ ਫਿਰ ਉਸ ਪਿੰਡ ਦੇ ਜਿਵੇਂ ਤੀਸਰੇ ਪਾਤਸ਼ਾਹ ਜੀ ਨੇ ਆਖਿਆ ਸੀ ਨਾ, ਜਦੋਂ ਘਰ ਬਣ ਜਾਣਗੇ ਤੇ ਪਿੰਡ ਦੇ ਚੜ੍ਹਦੇ ਪਾਸੇ ਤੁਸੀਂ ਆ ਜਾਣਾ, ਪੂਰਬ ਵਾਲੇ ਪਾਸੇ ਬਾਬਾ ਬੁੱਢਾ ਜੀ ਨੂੰ ਲੈ ਕੇ ਗੁਰੂ ਰਾਮਦਾਸ ਸਾਹਿਬ ਜੀ ਆ ਗਏ ਹਨ। ਇੱਥੇ ਉੱਧਰ ਵਿਚਰਤ ਫਲ ਕੋ ਹੇਰੇ, ਕਹਿੰਦੇ ਇੱਧਰ ਉੱਧਰ ਫਿਰ ਕੇ ਸਾਰੀ ਤੇ ਉਹ ਜਗ੍ਹਾ ਦੇਖ ਰਹੇ ਹਨ। ਸ੍ਰੀ ਗੁਰੂ ਅਮਰ ਬਾਗ ਕੇ ਪ੍ਰੇਰੇ, ਜਿਸ ਤਰ੍ਹਾਂ ਪ੍ਰੇਰਿਆ ਸੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ, ਜੋ ਜੋ ਨਿਸ਼ਾਨੀਆਂ ਦੱਸੀਆਂ ਸਨ ਉਹ ਗੁਰੂ ਰਾਮਦਾਸ ਮਹਾਰਾਜ ਤੇ ਬਾਬਾ ਬੁੱਢਾ ਜੀ ਦੇਖ ਰਹੇ ਹਨ। ਜਿਸ ਪ੍ਰਕਾਰ ਕੇ ਪਤੇ ਬਤਾਏ, ਜਿਸ ਤਰ੍ਹਾਂ ਦਾ ਪਤਾ ਦੱਸਿਆ ਸੀ ਤੀਸਰੇ ਪਾਤਸ਼ਾਹ ਜੀ ਨੇ, ਹੋ ਗਿਆ ਤਾਂ ਫਿਰ ਤਾਂ ਸਰਬ ਹੀ ਥਾਂ, ਸਾਰੇ ਥਾਂ ਤੇ ਫਿਰ ਕੇ ਖੋਜ ਕਰ ਲਈ ਚੰਗੀ ਤਰ੍ਹਾਂ ਗੁਰੂ ਰਾਮਦਾਸ ਮਹਾਰਾਜ ਜੀ ਨੇ ਬਾਬਾ ਬੁੱਢਾ ਜੀ ਨੇ। ਹੁਣ ਉੱਤਰ ਦਿਸ਼ ਮੁਖ ਕਰ ਚੱਲੇ, ਕਹਿੰਦੇ ਫਿਰ ਉੱਤਰ ਵਾਲੇ ਪਾਸੇ ਨੂੰ ਮੁਖ ਕਰਕੇ ਥੋੜਾ ਜਿਹਾ ਤੁਰੇ ਹਨ। ਬਦਰੀ ਆਦ ਬ੍ਰਿੰਦ ਤਰਖ ਲੇ, ਪਹਿਲਾਂ ਬੇਰੀਆਂ ਦੇ ਦਰਖਤ ਆਏ ਤੇ ਉਹ ਬੇਰੀਆਂ ਦੇ ਦਰਖਤ ਲੰਘੇ ਹਨ। ਸਨੇ ਸਨੇ ਥਲ ਦੇਖਤ ਜਾਵੇ, ਹੌਲੀ ਹੌਲੀ ਜਗ੍ਹਾ ਦੇਖਦੇ ਜਾਂਦੇ ਸਨ ਚੌਥੇ ਪਾਤਸ਼ਾਹ ਜੀ ਬਾਬਾ ਬੁੱਢਾ ਜੀ। ਅਬਲਾਖਤ ਸੋ ਪਤੇ ਜੇ ਪਾਵੇ, ਕਿਉਂ ਉਹ ਦੇਖਦੇ ਸੀ ਪਤਾ ਜੋ ਨਿਸ਼ਾਨੀ ਤੀਸਰੇ ਪਾਤਸ਼ਾਹ ਜੀ ਨੇ ਦੱਸੀ ਸੀ ਉਹ ਲੱਭਦੇ ਪਏ ਸਨ। ਬ੍ਰਿਸ਼ ਸਿੰਸਪਾ ਜਬੇ ਨਿਹਾਰ, ਬ੍ਰਿਸ਼ ਸਿੰਸਪਾ ਕਹਿੰਦੇ ਟਾਲੀ ਦੇ ਬ੍ਰਿਸ਼ ਨੂੰ, ਕਹਿੰਦੇ ਫਿਰ ਇੱਕ ਬਹੁਤ ਵੱਡਾ ਟਾਲੀ ਦਾ ਬ੍ਰਿਸ਼ ਦੇਖਿਆ ਜੀ। ਲਖਿਓ ਪਤਾ ਜੋ ਗੁਰੂ ਚਾਰ, ਗੁਰੂ ਸਾਹਿਬ ਜੀ ਨੇ ਜੋ ਪਤਾ ਦੱਸਿਆ ਸੀ ਉਹਨਾਂ ਨੇ ਵੇਖ ਲਿਆ ਜਗ੍ਹਾ ਪਛਾਣ ਲਈ। ਕਿਸ ਕੇ ਤਰੇ ਬਿਰਾਜੇ ਜਾਏ, ਕਹਿੰਦੇ ਉਸ ਟਾਲੀ ਦੇ ਦਰਖਤ ਥੱਲੇ ਜਾ ਕੇ ਚੌਥੇ ਪਾਤਸ਼ਾਹ ਜੀ ਤੇ ਬਾਬਾ ਬੁੱਢਾ ਜੀ ਬੈਠ ਗਏ ਹਨ। ਇਸ ਅੱਗੇ ਸਰ ਕੋ ਭਿਖ ਥਾਏ, ਕਹਿੰਦੇ ਫਿਰ ਉਸ ਟਾਲੀ ਦੇ ਅੱਗੇ ਬੈਠ ਕੇ ਫਿਰ ਅੰਦਾਜ਼ਾ ਲਾਇਆ ਵੀ ਇਹਦੇ ਸਾਹਮਣੇ ਸਰੋਵਰ ਦੀ ਖੁਦਾਈ ਕੀਤੀ ਜਾਵੇ। ਬਿਰਧ ਕੇ ਸੰਮਤ ਹੋਏ ਥਲ ਜੋਵਾ, ਬਿਰਧ ਕੇ ਸੰਮਤ, ਸੰਮਤ ਕਹਿੰਦੇ ਸਲਾਹ ਨੂੰ,
ਕਹਿੰਦੇ ਬਾਬਾ ਬੁੱਢਾ ਜੀ ਨਾਲ ਸਲਾਹ ਕਰਕੇ ਚੌਥੇ ਪਾਤਸ਼ਾਹ ਜੀ ਪਾਵਨ ਪਰਮ ਬ੍ਰਤ ਪ੍ਰਥਮ ਜੋ ਹੋਵਾ ਕਹਿੰਦੇ ਸਭ ਤੋਂ ਪਹਿਲਾਂ ਜੋ ਉਹ ਕੰਮ ਕਰਨਾ ਸੀ ਖੁਦਾਈ ਦਾ ਜੋ ਸ਼ੁਰੂ ਕਰਨਾ ਸੀ ਚੌਥੇ ਪਾਤਸ਼ਾਹ ਜੀ ਨੇ ਕਹੂੰ ਔਰ ਤੇ ਫਿਰ ਕਰ ਹੇਰਾ ਕਹਿੰਦੇ ਚਾਰ ਚ ਫੇਰੇ ਫਿਰ ਕੇ ਪਹਿਲਾਂ ਬਾਬਾ ਬੁੱਢਾ ਜੀ ਦੀ ਸਲਾਹ ਨਾਲ ਜਗ੍ਹਾ ਦੇਖੀ ਦੁਬਾਰਾ ਇੱਕ ਵਾਰੀ ਸਰਵ ਪ੍ਰਕਾਰ ਲਖੀ ਤਿਸ ਬੇਰਾ ਸਾਰੇ ਤਰੀਕਿਆਂ ਨਾਲ ਚੰਗੀ ਤਰ੍ਹਾਂ ਜਾਣ ਲਿਆ ਜੋ ਮਹਾਰਾਜ ਸਾਹਿਬ ਜੀ ਨੇ ਦੱਸਿਆ ਸੀ ਅਸਥਾਨ ਕਲਪਤ ਕਰੇ ਤਹਾਂ ਚਾਹੋ ਕੋਨਾ ਕਹਿੰਦੇ ਫਿਰ ਚਾਰ ਕੋਨੇ ਮਿਣ ਕੇ ਇੱਕੋ ਜਿਹੇ ਸਰੋਵਰ ਦੀਆਂ ਚਾਰ ਨੁੱਕਰਾਂ ਮਿਣ ਕੇ ਉਹਨਾਂ ਤੇ ਨਿਸ਼ਾਨੀਆਂ ਲਗਾ ਦਿੱਤੀਆਂ ਬਿਰਧ ਕੋ ਜਿਖਰ ਆਏ ਥਲ ਪਾਉਣਾ ਨਿਸ਼ਾਨੀਆਂ ਲਾ ਕੇ ਫਿਰ ਇੱਕ ਵਾਰ ਬਾਬਾ ਬੁੱਢਾ ਜੀ ਨੂੰ ਦਿਖਾਇਆ ਚੌਥੇ ਪਾਤਸ਼ਾਹ ਜੀ ਨੇ ਬਾਬਾ ਜੀ ਦੇਖ ਲੋ ਠੀਕ ਹੈ ਇਹ ਸਾਰੀ ਜਿਹੜੀ ਆਪਾਂ ਮਿਣਤੀ ਕੀਤੀ ਹੈ ਇਸ ਦੇ ਨਿਸ਼ਚੈ ਕਰ ਬਿਧਨੀ ਕੇ ਕਹਿੰਦੇ ਚੰਗੀ ਤਰ੍ਹਾਂ ਨਿਸ਼ਚਾ ਕਰਕੇ ਬਾਬਾ ਬੁੱਢਾ ਜੀ ਨੇ ਚੌਥੇ ਪਾਤਸ਼ਾਹ ਜੀ ਨੇ ਪਰਖੇ ਪਤੇ ਕਹੇ ਗੋਰੀ ਕੇ ਜੋ ਗੁਰੂ ਅਮਰਦਾਸ ਸਾਹਿਬ ਜੀ ਨੇ ਪਤਾ ਦੱਸਿਆ ਸੀ ਚੰਗੀ ਤਰ੍ਹਾਂ ਪਰਖ ਲਿਆ ਉਸ ਜਗ੍ਹਾ ਨੂੰ ਨਿਸਮੈ ਜਾਏ ਕਰਿਓ ਬਿਸਰਾਮ ਨਿਸ਼ਾਨੀਆਂ ਲਾ ਕੇ ਚਾਰਾਂ ਨੁੱਕਰਾਂ ਤੇ ਫਿਰ ਆ ਗਏ ਨੇ ਆਪਣੇ ਸਥਾਨ ਤੇ ਰਾਤ ਆਰਾਮ ਕੀਤਾ ਧੰਨ ਗੁਰੂ ਰਾਮਦਾਸ ਸਾਹਿਬ ਜੀ ਨੇ ਬਾਬਾ ਬੁੱਢਾ ਸਾਹਿਬ ਬਚਨੇ ਹੇਤ ਬਣੇ ਜਹ ਧਾਮ ਕਿਉਂਕਿ ਬੱਸਣ ਵਾਸਤੇ ਜਿੱਥੇ ਘਰ ਬਣਾਏ ਸਨ ਅੰਮ੍ਰਿਤਸਰ ਦੇ ਬਾਜ਼ਾਰ ਬਣਾਏ ਸਨ ਜਾਮ ਜਾਮਨੀ ਜਾਗ੍ਰਿਤ ਭਏ ਇੱਕ ਪਹਿਰ ਰਾਤ ਜਦੋਂ ਰਹਿ ਗਈ ਜਾਮਨੀ ਰਾਤ ਹੁੰਦੀ ਤੇ ਜਾਮ ਪਹਿਰ ਨੂੰ ਕਹਿੰਦੇ ਜਦੋਂ ਇੱਕ ਪਹਿਰ ਰਾਤ ਰਹਿ ਗਈ ਭਾਵ ਅੰਮ੍ਰਿਤ ਵੇਲਾ ਹੋਇਆ ਤਾਂ ਸੌਚ ਇਸ਼ਨਾਨ ਆਦਿ ਸਭ ਕੀਏ ਚੌਥੇ ਪਾਤਸ਼ਾਹ ਜੀ ਬਾਬਾ ਬੁੱਢਾ ਜੀ ਸਾਰੇ ਸਿੱਖਾਂ ਨੇ ਉੱਠ ਕੇ ਇਸ਼ਨਾਨ ਕੀਤਾ ਭਏ ਪ੍ਰਕਾਸ਼ ਮਿਟਿਓ ਅੰਧਕਾਰ ਜਦੋਂ ਸੂਰਜ ਚੜ ਗਿਆ ਹਨੇਰਾ ਜਿਹੜਾ ਸੀ ਉਹ ਖਤਮ ਹੋ ਗਿਆ ਚਾਨਣ ਹੋ ਗਿਆ ਪ੍ਰਕਾਸ਼ ਹੋ ਗਿਆ ਤਾਂ ਸਰ ਕਾਰਜ ਕੋ ਤਬੇ ਵਿਚਾਰ ਉਸ ਵੇਲੇ ਫਿਰ ਸਰੋਵਰ ਦਾ ਟੱਕ ਲਾਉਣ ਦੀ ਵਿਚਾਰ ਕੀਤੀ ਜੀ ਬਹੁ ਮਿਸ਼ਟਾਨ ਅਨਾਮਨ ਕਿਨ ਕਹਿੰਦੇ ਹੁਣ ਜਿੱਦਣ ਨਗਰ ਵਸਾਉਣਾ ਸੀ ਉਦਣ ਵੀ ਪਹਿਲਾਂ ਮਿੱਠਾ ਲਿਆਂਦਾ ਤੇ ਅਰਦਾਸ ਕੀਤੀ ਤੇ ਹੁਣ ਸਰੋਵਰ ਦਾ ਟੱਕ ਲਾਉਣਾ ਸੀ ਫਿਰ ਬੜੀ ਮਠਿਆਈ ਬਹੁਤ ਮਿੱਠਾ ਇਕੱਠਾ ਕੀਤਾ ਜੀ ਸਿੱਖਣ ਤੇ ਉਚਵਾਏ ਸੋਲੀਨਾ ਕਹਿੰਦੇ ਸਿੱਖਾਂ ਨੂੰ ਪ੍ਰਾਤਾਂ ਚੁਕਾ ਕੇ ਉੱਥੇ ਲੈਂਦੀਆਂ ਜਿੱਥੇ ਟੱਕ ਲਾਉਣਾ ਸੀ ਬ੍ਰਹਿੰਦ ਮਜ਼ਦੂਰ ਜੋ ਹੁੰਦੇ ਆਗਾਰੇ ਬਹੁਤ ਸਾਰੇ ਮਜ਼ਦੂਰ ਵੀ ਇਕੱਠੇ ਕਰ ਲਏ ਜੀ ਜਿਨ ਜੋਤੇ ਆਪਰ ਸਮੂਹ ਹਕਾਰੇ ਤੇ ਉਹਨਾਂ ਦੇ ਨਾਲ ਹੋਰ ਸਿੱਖ ਸੰਗਤਾਂ ਬਹੁਤ ਆ ਗਈਆਂ ਕਾਰ ਸੇਵਾ ਕਰਨ ਵਾਸਤੇ ਮਹਾ ਟੋਲ ਕਰ ਸੰਗ ਸਿਧਾਰੇ ਕਹਿੰਦੇ ਨੇ ਲੱਭ ਕੇ ਨਾ ਉਹ ਜਗ੍ਹਾ ਸਾਰਿਆਂ ਨੂੰ ਨਾਲ ਲੈ ਕੇ ਜੀ ਮੰਗਲ ਕੀਨ ਸੁਵਨਕ ਪ੍ਰਕਾਰੇ ਅਰਦਾਸ ਕੀਤੀ ਗਈ ਬੜੀਆਂ ਖੁਸ਼ੀਆਂ ਕੀਤੀਆਂ ਗਈਆਂ ਉਸ ਵੇਲੇ ਗਏ ਸੰਸਪਾ ਤਰ ਕੇ ਤਰੇ ਕਹਿੰਦੇ ਫਿਰ ਉਸ ਟਾਲੀ ਦੇ ਥੱਲੇ ਗਏ ਜਿੱਥੇ ਕੱਲ ਬੈਠੇ ਸੀ ਆਣ ਕੇ ਚੌਥੇ ਪਾਤਸ਼ਾਹ ਤੇ ਬਾਬਾ ਬੁੱਢਾ ਜੀ ਤਹਾਂ ਜਾਏ ਸਗਰੀ ਬਿਦ ਕਰੇ ਕਹਿੰਦੇ ਉਹਦੇ ਥੱਲੇ ਜਾ ਕੇ ਸਾਰੇ ਚੰਗੇ ਤਰੀਕੇ ਨਾਲ ਨਾਮ ਲੈਣ ਤੈਨੂੰ ਗੁਰ ਕੇਰ ਪਹਿਲਾਂ ਤਿੰਨਾਂ ਗੁਰੂ ਸਾਹਿਬਾਂ ਦਾ ਨਾਮ ਲੈ ਕੇ ਅਰਦਾਸ ਕੀਤੀ ਉਸ ਟਾਲੀ ਦੇ ਥੱਲੇ ਖੜ ਕੇ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਗੁਰੂ ਅੰਗਦ ਦੇਵ ਸਾਹਿਬ ਜੀ ਦਾ ਗੁਰੂ ਅਮਰਦਾਸ ਮਹਾਰਾਜ ਜੀ ਦਾ ਨਾਮ ਲੈ ਕੇ ਅਰਦਾਸ ਕੀਤੀ ਜੀ ਕਰ ਅਰਦਾਸ ਖੜੇ ਤਿਸ ਬੇਰ ਕਹਿੰਦੇ ਅਰਦਾਸ ਕਰਨ ਵਾਸਤੇ ਖੜੇ ਹੋ ਗਏ ਹਨ ਸਾਰੇ ਉਸ ਟਾਲੀ ਦੇ ਦਰਖਤ ਥੱਲੇ ਇੱਥੇ ਸਮਾਂ ਸਤਸੰਗ ਜੀ ਸੰਪੂਰਨ ਹੋਇਆ ਇਸ ਪਵਿੱਤਰ ਸਥਾਨ ਦੀ ਰਚਨਾ ਦਾ ਜੋ ਪ੍ਰਸੰਗ ਹੈ ਆਪਾਂ ਕੱਲ੍ਹ ਸ਼ਾਮ ਨੂੰ ਇੱਥੋਂ ਹੀ ਪ੍ਰਾਰੰਭ ਕਰਾਂਗੇ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਜੀ ਆਪਣੀ ਸਾਰਿਆਂ ਦੀ ਹਾਜ਼ਰੀ ਗੁਰੂ ਸਾਹਿਬ ਜੀ ਦੇ ਦਰ ਤੇ ਪ੍ਰਵਾਨ ਹੋਵੇ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦਾ ਪ੍ਰੇਮ ਆਪਣੇ ਮਨ 'ਚ ਪੈਦਾ ਹੋਵੇ ਤਾਂ ਜੋ ਇਹ ਕੀਮਤੀ ਮਨੁੱਖਾ ਜਨਮ ਮਿਲਿਆ ਇਹ ਸਫਲਾ ਹੋ ਜਾਵੇ ਇਸੇ ਤਰ੍ਹਾਂ ਸੰਸਾਰ 'ਚ ਪਰਿਵਾਰ 'ਚ ਵਿਚਰਦਿਆਂ ਆਨੰਦ ਲੈਂਦਿਆਂ ਆਪਣਾ ਜਨਮ ਸਫਲਾ ਹੋਵੇ ਅਰਦਾਸ ਬੇਨਤੀ ਜੀ ਭੁੱਲਾਂ ਚੁੱਕਾਂ ਦੀ ਖਿਮਾ ਦੋ ਪੰਕਤੀਆਂ ਦਾ ਪਾਠ ਗੁਰਮੁਖਾਂ ਤੋਂ ਸਰਵਣ ਕਰੀਏ ਫਿਰ ਫਤਿਹ ਬੁਲਾਈਏ ਜੀ ਨਾਮ ਲੀਨ ਤੀਨੋ ਗੁਰ ਕੇਰਾ ਕਰ ਅਰਦਾਸ ਖਰੇ ਤੇ ਸਵੇਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ।